non-British nationals in your business. Make sure you comply with the immigration requirements and don't get hit with a hefty fine. GLS Solicitors is led by award-winning solicitor Harjap Singh Pungal. GLS Solicitors, when the experts need an expert. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਵੈਲਕਮ ਟੂ ਦ ਸ਼ੋ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅੱਜ ਫਰਾਈਡੇ ਆ ਤਾਂ ਅੱਜ ਯੂਜਲੀ ਆਪਾਂ ਥੋੜ੍ਹੀ ਇਮੀਗ੍ਰੇਸ਼ਨ ਦੇ ਸਵਾਲਾਂ ਦੇ ਜਵਾਬ ਦੇਈਦੇ ਆ, ਪਰ ਅੱਜ ਨਹੀਂ, ਕਿਉਂਕਿ ਅੱਜ ਆਪਾਂ ਤੁਹਾਨੂੰ ਇੱਕ ਵਾਅਦਾ ਪੂਰਾ ਕਰਨ ਆਏ ਹਾਂ। ਔਰ ਵਾਅਦਾ ਇਹ ਸੀ ਜੋ ਪਿਛਲੇ ਸਾਲ ਆਪਾਂ ਤੁਸੀਂ ਸਾਨੂੰ ਬੜੇ ਪਿਆਰ ਨਾਲ ਸਾਊਥਹਾਲ ਤੁਸੀਂ ਤਾਂ ਪਿਆਰ ਨਾਲ ਜਿਤਾਇਆ ਸੀ, ਦੂਏ ਪਾਸਿਆਂ ਨੇ ਤਾਂ ਘੱਟੇ ਪਿਆਰ ਸਾਨੂੰ ਜਿਤਾਇਆ, ਪਰ ਪਿਆਰ ਨਾਲ ਤੁਸੀਂ ਜੋ ਪੰਥਕ ਗਰੁੱਪ ਨੂੰ ਜਿਤਾਇਆ ਸੀਗਾ ਸ਼੍ਰੀ ਗੁਰੂ ਸਿੰਘ ਸਭਾ ਸਾਊਥਹਾਲ ਦੀ ਇਲੈਕਸ਼ਨਾਂ ਵਿੱਚ। ਉਹਨਾਂ ਨੂੰ ਮੈਂ ਤੁਹਾਨੂੰ ਉਸ ਵੇਲੇ ਵੀ ਕਿਹਾ ਸੀ ਕਿ ਆਪਾਂ ਲੈ ਕੇ ਆਵਾਂਗੇ, ਤੁਹਾਨੂੰ ਅਪਡੇਟਸ ਦੇਵਾਂਗੇ ਕਿ ਜੀ ਕੀ ਹੋ ਰਿਹਾ ਸ਼੍ਰੀ ਗੁਰੂ ਸਿੰਘ ਸਭਾ ਸਾਊਥਹਾਲ ਦੇ ਵਿੱਚ। ਅਤੇ ਬੜੀ ਖੁਸ਼ੀ ਵਾਲੀ ਗੱਲ ਆ ਕਿ ਅੱਜ ਦਾ ਸ਼ੋਅ ਆਪਾਂ ਉਹਨੂੰ ਡੈਡੀਕੇਟ ਕਰਾਂਗੇ, ਤੁਹਾਨੂੰ ਪ੍ਰੋਗਰੈਸ ਦਿਖਾਵਾਂਗੇ, ਸੁਝਾਅ ਦੇਵਾਂਗੇ ਤਾਂ ਸੁਣਾਂਗੇ ਜੀ ਕਿ ਕੀ ਹੋ ਰਿਹਾ ਸਾਡੇ ਲੋਕਲ ਜੋ ਗੁਰੂ ਘਰਾਂ 'ਚ। ਗੁਰੂ ਨਾਨਕ ਰੋਡ ਜੋ ਗੁਰੂ ਘਰ ਸਾਡਾ ਹੈਗਾ ਆ, ਜਿਹਨੂੰ ਆਪਾਂ ਪਿਆਰ ਨਾਲ ਕਦੇ ਹੈਵਲੋਕ ਰੋਡ ਵੀ ਗੁਰਦੁਆਰਾ ਵੀ ਕਹਿ ਦਿੰਦੇ, ਐਂਡ ਪਾਰਕ ਐਵਨਿਊ ਸਾਡਾ ਗੁਰੂ ਘਰ ਹੈਗਾ, ਕਿ ਉਹਨਾਂ ਵਿੱਚ ਕੀ ਹੋ ਰਿਹਾ। ਅੱਜ ਕਮੇਟੀ ਦੇ ਦੋ ਨੁਮਾਇੰਦੇ, ਦੋਨੋਂ ਜਨਰਲ ਸੈਕਟਰੀ ਆਪਾਂ ਲੈ ਕੇ ਆਏ ਹੈਗੇ ਆ। ਹਰਮੀਤ ਸਿੰਘ ਗਿੱਲ ਜੋ ਆਏ ਹੋ ਗਏ ਐਂਡ ਜਗਦੀਸ਼ ਕੌਰ ਦੋਨੋਂ ਆਏ ਆ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਲਸ ਦੱਸੋ ਕਿ ਸਾਲ ਹੋਣ ਲੱਗਾ ਅਕਤੂਬਰ 'ਚ ਕਿ ਤੁਸੀਂ ਇੰਚਾਰਜ ਆ, ਅਤੇ ਕੀ ਪ੍ਰਾਪਤੀਆਂ ਹੋ ਰਹੀਆਂ, ਕੀ ਹੋ ਰਿਹਾ ਨਹੀਂ। ਮੈਂ ਦੇਖਿਓ ਕਾਫੀ ਸਕੈਫੋਲਡਿੰਗ ਲੱਗੀ ਹੋਈ ਆ ਗੁਰੂ ਘਰ ਗੁਰੂ ਨਾਨਕ ਰੋਡ 'ਤੇ, ਅਤੇ ਮੈਂ ਦੇਖ ਕੇ ਵੀ ਆਇਆ, ਸਰਵੇ ਵੀ ਕਰਕੇ ਆਇਆ ਇਸ ਹਫ਼ਤੇ, ਫਿਲਮਿੰਗ ਵੀ ਕਰਕੇ ਆਇਆ। ਐਂਡ ਸੋ ਟੈਲ ਅਸ ਵਾਟਸ ਬੀਨ ਗੋਇੰਗ ਔਨ। ਨਹੀਂ, ਪਹਿਲਾਂ ਤਾਂ ਥੈਂਕ ਯੂ ਹਰਜਪ ਫॉर ਹੈਵਿੰਗ ਅਸ ਔਨ। ਧੰਨਵਾਦ ਤੁਹਾਡਾ ਅਤੇ MTV ਦਾ। ਆਫ ਕੋਰਸ ਹੁਣ 9 ਮਹੀਨੇ ਹੋ ਗਏ, ਅਤੇ ਜੋ ਅਸੀਂ ਅੱਜ ਤੋਂ 9 ਮਹੀਨੇ ਪਹਿਲਾਂ ਵਾਅਦੇ ਕੀਤੇ ਸੀ ਸੰਗਤ ਨੂੰ, ਉਹ ਹੁਣ ਆਪਾਂ ਨਾਲ ਦੇ ਨਾਲ ਪੂਰੇ ਕਰ ਰਹੇ ਆ। ਸੋ ਪਹਿਲਾਂ ਤਾਂ ਅਸੀਂ ਦੇਖ ਹੀ ਰਹੇ ਅੱਜ ਉੱਥੇ ਸਕੈਫੋਲਡਿੰਗ ਲੱਗੀ ਹੋਈ ਹੈ ਆਪਣੇ ਗੁਰੂ ਨਾਨਕ ਰੋਡ ਗੁਰਦੁਆਰੇ 'ਤੇ। ਸੋ ਜਿਨ੍ਹਾਂ ਸੰਗਤਾਂ ਨੂੰ ਨਹੀਂ ਪਤਾ ਸੀ, ਉੱਥੇ ਜੋ ਸਾਡੇ ਗੁੰਮਟ ਜੋ ਛੱਤ ਆ, ਕਈ ਸਾਲਾਂ ਤੋਂ ਤਕਰੀਬਨ ਲਗਭਗ 10 ਸਾਲਾਂ ਤੋਂ ਉੱਥੇ ਕਈ ਇਸ਼ੂਜ਼ ਆਏ ਸਨ, ਜਿਨ੍ਹਾਂ ਕਰਕੇ ਅੰਦਰ ਪਾਣੀ ਚੋਂਦਾ ਸੀ। ਤੁਸੀਂ ਦੇਖ ਹੀ ਲਿਆ ਸੀ, ਮਾੜਾ ਹਾਲ ਸੀ ਉੱਥੇ। ਸੋ ਕਿਉਂਕਿ ਅਸੀਂ ਵਾਅਦਾ ਕੀਤਾ ਸੀ ਵੀ ਗੋਇੰ ਟੂ ਬਿਲਡ ਅ ਇੰਸਟੀਟਿਊਸ਼ਨ ਫਿਟ ਫॉर द 21st century, both physically and also spiritually inside. ਐਟ ਦ ਮੋਮੈਂਟ ਜਿਹੜੇ ਇੱਕ ਕਿਸਮ ਜਿਹੜੇ ਸੌਖੇ ਕੰਮ ਪਹਿਲਾਂ ਤਾਂ ਹੋਣੇ ਚਾਹੀਦੇ ਸੀ, ਉਹ ਹੁਣ ਹੋਣ ਲੱਗ ਗਏ ਆ। ਸੋ ਜਿਹੜੀ ਸੰਗਤ ਜਾ ਰਹੀ ਹੈ, ਤੁਸੀਂ ਦੇਖੇ ਹੋਣੇ ਆ ਗੁੰਮਟਾਂ ਦੇ ਆਸ ਪਾਸੇ ਸਕੈਫੋਲਡਿੰਗ ਲੱਗੀ ਹੋਈ ਆ। ਅੱਜ ਹੁਣ ਮੂਹਰੇ ਜਿਹੜੀ ਪੌੜੀ ਆ ਜਿੱਥੇ ਵੱਡਾ ਖੰਡਾ ਬਾਟਾ ਦਾ ਸਟੇਨ ਗਲਾਸ ਵਿੰਡੋ ਲੱਗਿਆ ਹੋਇਆ, ਉਹ 'ਤੇ ਵੀ ਅੱਜ ਸਕੈਫੋਲਡਿੰਗ ਲੱਗ ਗਈ ਆ, ਕਿਉਂਕਿ ਉਹ ਵਿੰਡੋ ਕਈ ਚਿਰਾਂ ਤੋਂ ਇਹ ਵਾਸ ਡਿਗਰੇਡ, ਉਹਦੇ ਕਰਕੇ ਅੰਦਰ ਮੀਂਹ ਆਉਣ ਲੱਗ ਗਿਆ ਸੀ। ਸੰਗਤ ਦੇਖ ਹੀ ਰਿਹਾ ਆਨਲਾਈਨ। ਸੋ ਇਹ ਅੱਜ ਦੀ ਤਸਵੀਰ ਆਈ ਆ। ਉੱਥੇ ਕੰਮ ਹੁਣ ਸ਼ੁਰੂ ਹੋਣ ਲੱਗਾ, ਅਤੇ ਜਿਹੜੇ ਗੁੰਮਟ ਸੀ ਉਹ ਵੀ ਹੁਣ ਤਾਂ ਲਗਭਗ 10 ਸਾਲਾਂ ਦੀ ਜੋ ਗੰਦ ਮੈਲ ਉੱਤੇ ਜੰਮੀ ਹੋਈ ਸੀ, ਸੋਹਣੀ ਲੱਗਦੀ ਸੀ। ਕਿਉਂਕਿ ਜਿਹੜਾ ਗੁਰੂ ਨਾਨਕ ਗੁਰਦੁਆਰਾ ਆ ਤਕਰੀਬਨ ਦੁਨੀਆ 'ਚ ਸਾਰੇ ਜਾਣਦੇ ਆ। ਜਦੋਂ ਕੋਈ ਲੰਡਨ ਜਾਂਦਾ ਹੀਥਰੋ 'ਚ ਉਤਰਦਾ, ਉਹ ਸੋਹਣਾ ਗੁੰਮਟ ਉੱਤੋਂ ਚਮਕਦਾ ਦਿਖਦਾ ਹੁੰਦਾ। ਚਲੋ ਹੁਣ ਉਹਦੀ ਚਮਕ ਤੋਂ ਜੀ ਘਟੀ ਹੋਈ ਸੀ, ਇੰਨਾ ਮਿੱਟ ਗੰਦ ਉੱਤੇ ਲੱਗਾ ਹੋਇਆ ਸੀ, ਪਰ ਸਤਿਗੁਰੂ ਦੀ ਕਿਰਪਾ ਨਾਲ ਸੇਵਾਦਾਰ ਦਾ ਨਾਲ ਰਲ ਕੇ ਇਹ ਕੰਮ ਹੁਣ ਸ਼ੁਰੂ ਹੋ ਗਿਆ। ਗੁੰਮਟ ਤਾਂ ਹੁਣ ਤਕਰੀਬਨ ਸਾਫ਼ ਹੋ ਗਏ, ਜਿਹੜੇ ਉਹ ਲੀਕ ਕਰਦੇ ਸੀ ਉਹ ਵੀ ਹੁਣ ਫਿਕਸ ਹੋਈ ਜਾਂਦੇ ਆ। ਸੋ ਇੱਦਾਂ ਦੇ ਕੰਮ ਬਹੁਤ ਹੋ ਰਹੇ ਆ। ਅਸੀਂ ਹੁਣ ਆਉਣ ਵਾਲੇ ਸਮੇਂ 'ਚ ਹੋਰ ਵੀ ਅੰਦਰ ਵਾਅਦੇ ਕੀਤੇ ਸੀ, ਜਿਵੇਂ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਕੋਈ ਵੀ ਗੁਰੂ ਘਰ ਦੇ ਟੋਇਲਟਸ ਦੇਖੀ ਦਾ ਮਾੜਾ ਹਾਲ ਹੁੰਦਾ। So we're going to focus on getting those fixed. Is that next? That's the next project, yeah. So we want to make this really, it's got to be fit for the 21st century. We should be proud to go to the Gurdwara, and facilities is one thing, and then of course we're focusing on all the programs, all the initiatives inside, because those are more important. Having nice lovely buildings is great, that's basics, and that's what we should always focus on. You know, we should have clean Gurdwara where Maharaj Satgad is paramount. But then it's focusing on all the other things, on education, on dharam, on health, on well-being, on encouraging our bache to come to the Gurdwara. I mean, this is why we both joined. It was ke sade bache sanu aake kehn, mom, dad, sanu Gurdwara leke jao, and we need something from them there. Otherwise, you know, fortunately, jo pehla chalda hunda si, that will always happen. Jehda har roz da program a, oh ta challi jana hai. Khand path, sahaj path, kirtan, langar, they will always happen. They happen up and down the country. ਪਰ ਅਸੀਂ ਹੁਣ ਇਸ ਵਾਰ ਨਵੇਂ ਨੌਜਵਾਨ ਲਿਆਏ ਸੀ ਕਮੇਟੀ, ਸਾਡੇ ਸਤਿਕਾਰਯੋਗ ਸਿਆਣਿਆਂ ਨੇ ਜਿਨ੍ਹਾਂ ਨੇ ਗੁਰਦੁਆਰੇ ਬਣਾਇਆ, ਉਹਨਾਂ ਨੇ ਸਾਨੂੰ ਮੌਕਾ ਦਿੱਤਾ ਸੀ ਟੂ ਡੂ ਸਮਥਿੰਗ ਡਿਫਰੈਂਟ, ਕਿ ਨਵੀਂ ਚੀਜ਼ਾਂ ਲਿਆਈਏ। ਸੋ ਸਾਡਾ ਧਿਆਨ ਹੁਣ ਉਹਨਾਂ 'ਤੇ ਆ
ਜਿਨ੍ਹਾਂ ਨਾਲ ਸਾਡੇ ਖੁਦ ਆਪ ਬੱਚੇ ਸਾਨੂੰ ਆ ਕੇ ਕਹਿਣ ਕਿ ਮਮ ਡੈਡ ਸਾਨੂੰ ਗੁਰਦੁਆਰੇ ਲੈ ਕੇ ਜਾਓ, ਜਿੱਥੇ ਆਹ ਕਲਾਸ ਚੱਲਦੀ ਆ, ਅੱਜ ਆਹ ਫੰਕਸ਼ਨ, ਅੱਜ ਅਸੀਂ ਆਹ ਸਿੱਖ ਸਕਦੇ, ਅਸੀਂ ਲਾਇਬ੍ਰੇਰੀ ਜਾਣਾ, ਅੱਜ ਕੋਈ ਸੱਚ ਦੀ ਰਿਵੀਜ਼ਨ ਆ, ਜੋ ਧਾਰਮਿਕ ਵਿਦਿਆ ਪੰਜਾਬੀ ਕਲਾਸਾਂ, ਜੋ ਗੁਰਮੁਖ ਸੰਗੀਤ ਕਲਾਸਾਂ, ਉਹਨਾਂ 'ਤੇ ਆਪਾਂ ਧਿਆਨ ਦੇ ਰਹੇ ਆ। ਸੋ ਉਹਨਾਂ ਨੂੰ ਖਿੱਚ ਹੋਵੇ ਹਮੇਸ਼ਾ ਹੀ ਕਿ ਗੁਰੂ ਘਰ ਨਾਲ ਜਿੱਦਾਂ ਅਸੀਂ ਜੁੜੇ ਆ ਉਹ ਵੀ ਜੁੜੇ ਰਹਿਣ। ਤੁਹਾਨੂੰ ਆਪਾਂ ਸਫਾਈ ਦੀ ਵੀਡੀਓ ਦਿਖਾ ਦਿੰਦੇ ਹਾਂ ਜੀ ਜੋ ਹੋਈ ਆ, ਬਿਕੋਜ਼ ਮੈਂ ਖੁਦ ਦੇਖ ਕੇ ਆਇਆ ਅਤੇ ਖੁਦ ਦੇਖ ਕੇ ਆਇਆ ਮੈਂ ਗੁਰੂ ਘਰ ਇਸ ਹਫ਼ਤੇ ਕਾਫੀ ਚਿਰ ਤੋਂ ਨੈਗਲੈਕਟ ਹੋਈ ਸੀ, ਈਵਨ ਤੱਕ ਕਿ ਸੋਨਾ ਵੀ ਲਿਆ ਹੋਇਆ ਸੀ। ਸੋ ਆਪਾਂ ਪਹਿਲਾਂ ਸਫਾਈ ਦੀ ਵੀਡੀਓ ਦੇਖੀਏ ਜੋ ਹੋ ਰਹੀ ਹੈ ਇਸ ਵੇਲੇ। ਰਾਈਟ, ਐਕਚੁਅਲੀ ਜੋ ਇਸ ਹਫ਼ਤੇ ਮੈਂ ਗਿਆ ਸੀਗਾ ਮੈਂ ਦੇਖਿਆ ਸੀਗਾ ਕਿ ਸਟੇਟ ਵਾਜ਼ਨਟ ਰੀਅਲੀ ਗੁੱਡ। ਇੱਕ ਤਾਂ ਜਗਦੀਸ਼ ਉੱਥੇ ਕਬੂਤਰ ਹੀ ਬਹੁਤ ਸੀਗੇ ਆਇਓ, ਐਂਡ ਇਟ ਰੀਅਲੀ ਸਮੈਲਡ ਅਪ ਦ ਟੋਪ, ਰਾਈਟ ਅਟ ਟੋਪ, ਐਂਡ ਆਲਸੋ ਉੱਤੇ ਔਨ ਦ ਰੂਫ, ਕਿਉਂ ਕਦੇ ਉਸ ਗੁਰਦੁਆਰੇ ਦੇ ਰੂਫ 'ਤੇ ਘੱਟੇ ਹੀ ਲੋਕ ਚੜ੍ਹੇ ਹੋਣੇ, ਆਊਟ ਐਂਡ ਇਫ ਯੂ've been there you probably have, ਪਰ ਉੱਥੇ ਜੰਗਲ ਜਿਹਾ ਹੋਇਆ ਸੀਗਾ ਐਂਡ ਇਟ ਵਾਜ਼ ਲਾਈਕ ਬੂਟੇ ਹੀ ਬਹੁਤ ਉੱਗੇ ਸੀ ਉੱਥੇ ਤਾਂ ਇੱਦਾਂ ਲੱਗਦਾ ਸੀ ਜਿੱਦਾਂ ਆਪਾਂ ਪੰਜਾਬਾਂ ਦੇ ਖੇਤ 'ਚ, ਪੰਜਾਬ ਦੇ ਖੇਤ 'ਚ ਫਿਰਦੇ ਹੋ। ਸੋ ਉਹ ਪਹਿਲਾਂ ਮੁੰਡਿਆਂ ਨੇ ਵੱਡੇ, ਐਂਡ ਆਲਸੋ ਆਈ ਬਿਲੀਵ that the architect first who made the Gurdwara, he's been called back to make the updates and the designs, right? Out of retirement, yeah, and he was so passionate about coming and seeing the Singh Sabha restored to its former glory that he's come out of retirement to sort of help with that project. So we're really privileged and really glad that he's come back to try and get it back to what it was when it was first made. ਸੋ ਜਿਹੜਾ ਆਰਕੀਟੈਕਟ ਸੀ ਆਈ ਬਿਲੀਵ ਰਿਚਰਡ ਐਡਮ, ਜਿਨ੍ਹਾਂ ਨੇ ਪਹਿਲਾਂ 2003 ਵਿੱਚ ਗੁਰੂ ਘਰ ਦੀ ਸਥਾਪਨਾ ਕੀਤੀ ਸੀ ਔਰ ਸਾਰੇ ਪਲਾਨਸ ਬਣਾਏ ਸੀ, ਉਹਨਾਂ ਨੂੰ ਦੁਬਾਰਾ ਸੱਦਿਆ ਗਿਆ ਤਾਂ ਉਹ ਦੇਖ ਕੇ ਥੋੜ੍ਹਾ ਜਿਹਾ ਪਹਿਲਾਂ ਤਾਂ ਅਫਸੋਸ ਜਿਹਾ ਹੋ ਗਿਆ, ਅਨਹੈਪੀ ਜਿਹਾ, ਤਾਂ ਉਹਨੂੰ ਪੁੱਛਿਆ ਭਾਈ ਤੈਨੂੰ ਕੀ ਹੋਇਆ? ਉਹ ਕਹਿੰਦਾ ਹਾਂ ਤੁਸੀਂ ਕਰਕੇ ਦਿੱਤਾ, ਇੱਥੇ ਨੂੰ ਸਫਾਈ ਸਫੂਈ ਨਹੀਂ ਕੀਤੀ, ਇਹਦਾ ਸਾਰਾ ਸੋਨਾ ਲੈ ਗਿਆ। ਸੋ ਹੁਣ ਸਾਰੇ ਮੇਰੇ ਖਿਆਲ ਟੈਂਡਰ ਦਿੱਤੇ ਗਏ ਸੀ, ਆਈ ਬਿਲੀਵ ਇਜ਼ ਅ ਫੇਅਰ ਟੈਂਡਰ ਪ੍ਰੋਸੈਸ ਸਾਰੇ, ਐਂਡ ਗੋਰਿਆਂ ਦੀ ਕੰਪਨੀਆਂ ਯੂ ਬੋ ਇਨ ਟੂ do it, and the domes and ਖਾਸ ਤੌਰ 'ਤੇ ਜਿਹੜਾ ਉਹ ਸੋਨਾ ਬਣਨਾ ਅਗੇਨ ਪਲੇਟਿੰਗ ਬਣਨੀ ਆ, ਐਂਡ ਉਹ ਮੇਰਾ ਖਿਆਲ ਉਹਨੇ ਦੱਸਿਆ ਸੀ ਕਿ 2 ਸਪੈਸ਼ਲ ਲੋਕ ਆਉਗੇ to do that, just a team of 2, and they're going to come and restore it like it was properly, right? ਸੋ ਜਿੰਨੇ ਵੀ ਕੰਮ ਆਪਾਂ ਕਰਾ ਰਹੇ ਆ, ਸੋ ਆਪਾਂ ਵਾਅਦਾ ਕੀਤਾ ਸੀ ਆਪਮੋਸਟ ਟਰਾਂਸਪੈਰੈਂਸੀ ਕਿ ਜੋ ਵੀ ਕੰਮ ਕਰਨੇ ਆ ਸਹੀ ਤਰੀਕੇ ਨਾਲ ਹੋਣ, ਕੋਈ ਸਵਾਲ ਨਾ ਉਠਾ ਸਕੇ, ਕਿਉਂਕਿ ਇਹ ਸੰਗਤ ਦੀ ਮਾਂ ਆ, ਜੋ ਵੀ ਕੰਮ ਹੋਣੇ ਆ ਕਦੇ ਕਿਸੇ ਨੂੰ ਕੋਈ ਫਿਕਰ ਨਾ ਹੋਵੇ ਕਿ ਗਲਤ ਪਾਸੇ ਲੱਗ ਰਿਹਾ ਆ। ਸੋ ਅਸੀਂ ਆਪਣੇ ਮੈਨੀਫੈਸਟੋ 'ਚ ਇਹੀ ਵਾਅਦਾ ਕੀਤਾ ਸੀ ਪਹਿਲੇ ਦਿਨ ਤੋਂ ਹੀ ਕਿ we will do things properly with accountability, transparency, so we've implemented a proper tendering process। ਜੇ ਕੋਈ ਵੀ ਕੰਮ ਕਰਨਾ ਹੋਵੇ ਉਹਦਾ ਪਹਿਲਾ ਸਪੈਕ ਬਣਦਾ, ਇਸੇ ਕਰਕੇ ਜਿਹੜਾ ਓਰੀਜਨਲ ਆਰਕੀਟੈਕਟ ਸੀ ਉਹਨੂੰ ਲਿਆਏ ਸੀ, ਕਿਉਂਕਿ ਉਹਨੂੰ ਤਕਰੀਬਨ ਬਿਲਡਿੰਗ ਦਾ ਕੱਲਾ ਟੋਟਾ ਬਾਰੇ ਪਤਾ ਸੀ ਕੀ ਕਿੱਥੇ ਹੋਣਾ ਚਾਹੀਦਾ ਸੀ। ਅਤੇ ਤੁਹਾਡੀ ਗੱਲ ਬਿਲਕੁਲ ਸਹੀ ਹੈ ਭਾਜੀ, ਉਹਨੂੰ ਵੀ ਬੜਾ ਦੁੱਖ ਲੱਗਾ ਕਿ ਇੰਨੇ ਸਾਲਾਂ ਬਾਅਦ ਚਲੋ wear and tear ਮਾੜਾ ਮੋਟਾ ਹੁੰਦਾ ਆ, ਪਰ ਇਟਸ ਅਨਫੋਰਚੂਨੇਟ ਕਿ we do let things get worse than they need to be, but the ਮੇਨ ਚੀਜ਼ ਇਹ ਹੈ ਕਿ ਹੋ ਰਿਹਾ ਕੰਮ। ਸੋ ਹੁਣ ਜਿਹੜੀ ਗਵਰਨਮੈਂਟ ਆ ਐਕਚੁਅਲੀ ਥੱਲਿਓ ਨਹੀਂ ਪਤਾ ਲੱਗਦਾ ਉਹ ਹੈ ਕਿੱਡਾ ਵੱਡਾ, ਤੁਹਾਨੂੰ ਉੱਤੇ ਜਾ ਕੇ ਮਹਿਸੂਸ ਹੁੰਦਾ ਆ। ਹੁਣ ਉਹਦੇ ਵਿੱਚ ਵੜ ਕੇ ਘੱਟੋ ਘੱਟ ਮੈਂ ਹੈਗਾ 6 ਫੁੱਟ, ਤਾਂ ਮੈਨੂੰ ਆਪ ਉੱਤੇ ਦੇ ਕੇ ਉੱਚਾ ਹੁੰਦਾ ਆ, ਉੱਤੇ ਜਾ ਕੇ ਹੁਣ 20-25 ਮੀਟਰ ਤੋਂ ਹੀ ਗੁੰਮਟੀ ਇਕੱਲਾ। ਸੋ ਉਹ ਹੈ ਵੀ ਕਾਫੀ ਡੈਲੀਕੇਟ, ਸੋ ਉਹ 'ਚ ਕਈ ਤਰ੍ਹਾਂ ਤੋਂ ਪਾਣੀ ਅੰਦਰ ਵੜਦਾ ਸੀ, ਅੰਦਰ ਵੀ ਅਨਫੋਰਚੂਨੇਟਲੀ ਹੋ ਰਿਹਾ ਸੀ, ਦਰਬਾਰ ਸਾਹਿਬ ਦੇ ਵਿੱਚ ਵੀ ਲੀਕ ਹੋ ਰਿਹਾ ਸੀ। ਸੋ ਉਹ ਹੁਣ ਫਿਕਸ ਹੋ ਗਿਆ। ਸੋ ਨੈਕਸਟ ਕਿਉਂਕਿ ਜਿਹੜਾ ਗੋਲਡ ਲੀਫ ਆ ਉਹ ਵੀ ਹੁਣ ਰਿਪੇਅਰ ਕਰਨਾ ਆ, ਪਰ ਆਪਾਂ ਇਹ ਫੋਕਸ ਕਰਦੇ ਆ ਕਿ ਐਫੀਸ਼ੀਐਂਟਲੀ ਐਂਡ ਇਕੋਨੋਮਿਕਲੀ ਰਿਪੇਅਰ ਹੋ ਜਾਵੇ, ਕਿ ਆਪਾਂ ਚਾਹੁੰਦੇ ਆ ਕਿ ਜਿਹੜੀ ਚਲੋ ਸੰਗਤ ਸੰਬੰਧ ਕੱਢ ਕੇ ਗੁਰੂ ਘਰ ਨੂੰ ਚੜ੍ਹਾਉਂਦੀ ਆ, ਉਹ they want to see good facilities, but more importantly ਜਿਹੜਾ ਆਪਾਂ ਗੱਲ ਕਰਦੇ ਹਟੇ ਆ ਜਿਹੜੇ ਅੰਦਰ ਕਲਾਸਾਂ ਚੱਲਦੀ ਆ, ਜੋ ਅੰਦਰ ਫੰਕਸ਼ਨ ਚੱਲਦੇ ਆ, ਉਹਨਾਂ 'ਤੇ ਤਾਂ ਆਪਾਂ ਵੱਧ ਤੋਂ ਵੱਧ ਇਨਵੈਸਟ ਕਰੀਏ, ਅਤੇ ਆਮ ਸ਼ੋਰ ਆਪਾਂ ਉਹ 'ਤੇ ਵੀ ਅੱਜ ਸੰਗਤਾਂ ਨੂੰ 'ਤੇ ਵੀ ਆਪਾਂ ਚਾਨਣਾ ਪਾਉਂਗੇ। Yeah, ਬਿਲਕੁਲ। ਜਗਦੀਸ਼, this is the first time that young women have been on a committee. Young I say, but I'm not young, but ਚਲੋ ਤੁਸੀਂ ਤਾਂ young ਹੈਗੇ ਆ, right? So young women have been in committee, I believe 3 of you, ਮਤਲਬ ਤੁਸੀਂ ਕਮੇਟੀ 'ਚੋਂ 4 ਔਰਤਾਂ ਆ,
and ਉਹਨਾਂ ਚੋਂ 3 ਤੁਸੀਂ are young mothers. So how's it been? How's your involvement been, and how's the reaction been? And ਤੁਹਾਡੇ ਨਾਲ ਸੰਗਤ ਦਾ ਕਿੱਦਾਂ ਪਤਾ, and how's your input been? ਕਿ ਤੁਹਾਡੀ ਗੱਲ ਸੁਣਦੇ ਵੀ ਆ ਜਾਂ ਤੁਹਾਨੂੰ ਭਾਂਡਿਆਂ ਦੁਆਲੇ ਰੱਖ ਦਿੰਦੇ ਆ ਕਿ ਨਹੀਂ ਤੁਸੀਂ ਆਹ ਕਰੋ ਜੀ ਸੇਵਾ, ਤੁਹਾਡੀ ਕੋਈ ਚਲਦੀ ਵੀ ਮਾੜੀ ਮੋਟੀ ਉੱਥੇ, ਉੱਦਾਂ ਤਾਂ ਤੂੰ ਹੁਣ ਜਨਰਲ ਸੈਕਟਰੀ ਬਣੀ ਹੋ ਆ, ਹੈ ਨਾ, but how's it been experience? ਸਾਨੂੰ ਦੱਸ. It's been an interesting experience. It's been, obviously there are challenges, I'm not going to lie, but it has been very welcoming. You know, we haven't been pushed aside, as you're saying. We're being sort of pulled into spaces that typically wouldn't have females, you know, sharing their points of view. I think for me, you know, it feels as though I am equal and part of the team. It's challenging, I guess, to juggle between being a mum and being in the committee, because it takes time, it takes a lot of energy. But you know, I think it's a positive step forward, because we're being able to represent the needs of women, the needs of mothers, and hopefully what, you know, children want to see in the space. So you both talked about bringing kids into the space, you know, bringing young people into the Gurdwara to be aligned and joined to Sikhi, and we're implementing lots of initiatives as a result of that. And I think partly because there are young women, young mothers in the space to be able to share their ideas and share the needs of what our kind of demographic is looking for. ਦੋ ਚੀਜ਼ਾਂ ਦਾ ਮੈਨੂੰ ਕਾਫੀ ਅੱਛਾ ਰਿਸਪੌਂਸ ਮਿਲਿਆ ਸੰਗਤ ਤੋਂ, ਕਾਫੀ ਪਤਾ ਲੱਗਾ ਕਿ you've done well, ਤੁਹਾਨੂੰ ਉਸ ਚੀਜ਼ ਦੀ ਸ਼ਾਬਾਸ਼ੀ ਦੀ। ਇੱਕ ਤਾਂ ਤੁਸੀਂ ਹੋਮਵਰਕ ਕਲੱਬ ਜੋ ਕਰਦੇ ਆ, ਸੋ ਉਹਦੇ ਵਿੱਚ ਥੋੜ੍ਹਾ ਮੈਨੂੰ ਦੱਸੋ what homework club is, ਜੋ ਗੁਰੂ ਘਰ 'ਚ ਹੁੰਦਾ, ਉਹ ਕੀ ਹੁੰਦਾ? I think it's exactly what it says on the tin, you know, homework club. I know, but in others. So homework club, jire bacche hage are that need a bit of help with their homework, maybe their parents might not have the time or might not understand specific subjects or topics. We'll have sort of people who have the know-how, the knowledge coming in, providing support to those students in whichever way is needed, hopefully plugging a gap whereby we're encouraging our sort of 6 young people to do well in school, to I guess be the best in class so they can go and achieve whatever they want. So it's providing that support for them where they might not be able to have it at home. ਕਿਹੜੇ ਦਿਨ ਹੁੰਦਾ ਹੈ, ਕਿਹੜੇ ਟਾਈਮ ਹੁੰਦਾ? So it's har shanichwar, every Saturday term time, and so ਉੱਥੇ ਜਿਹੜੇ ਵਿਦਿਆਰਥੀ ਹੁੰਦੇ ਆ, they've been taught by ਜਿਹੜੇ qualified teachers, and we've got teachers who are head of 6th form subjects. They all taking time. Oh really? Yeah. So ਨਹੀਂ ਕਿ ਆਪ ਹੀ ਲੱਗ ਜਾਂਦਾ ਨਹੀਂ ਉਹ ਚਲੋ ਉਹਦੀ ਵੱਖਰੀ ਕਲਾਸ ਆ, ਉਹਦੀ ਆਪਾਂ ਤੁਹਾਨੂੰ ਦਿਖਾਵਾਂਗੇ, ਪਰ ਐਕਚੁਅਲੀ ਆਪਾਂ ਸਾਡਾ ਇਹ ਅਸੀਂ ਸੋਚ ਕਿ ਕੋਈ ਵੀ ਕੰਮ ਕਰਨਾ ਹੋਵੇ ਸਹੀ ਤਰੀਕੇ ਨਾਲ ਕਰੀਏ, ਸਿਰਫ ਕਰਨ ਦੇ ਮਾਰਾ ਨਾ ਕਰੀਏ। ਸੋ ਹੋਮਵਰਕ ਕਲੱਬ ਆ, ਜਿਹੜੇ ਟੀਚਰ ਉੱਥੇ ਸਿਖਾਉਂਦੇ ਆ, ਤੇ ਰੋਲ A-level ਟੀਚਰ, ਸਮ GCSE ਟੀਚਰਸ, ਬਿਕਾਜ਼ ਉਹ ਆਪ ਚਾਹੁੰਦੇ ਸੀ ਕੋਈ ਸੇਵਾ ਕਰਨ ਨੂੰ, ਐਂਡ ਉਹਨਾਂ ਦੀ ਸਪੈਸ਼ਲਿਜ਼ਮ ਹੈਗੀ ਆ ਐਜ਼ ਅ ਟੀਚਰ। ਸੋ ਉਹਨਾਂ ਨੂੰ ਟੀਚਰ ਦੀ ਸੇਵਾ ਦੇ ਦਿੱਤੀ, ਐਂਡ ਐਕਚੁਅਲੀ ਜਿਹੜੇ ਪੇਰੈਂਟਸ ਉੱਥੇ ਆਪਣੇ ਬੱਚੇ ਨੂੰ ਲੈ ਕੇ ਆਉਂਦੇ ਆ, they're really grateful, ਕਿਉਂਕਿ ਉਹ ਕਹਿੰਦੇ ਦੇਖੋ ਬੱਚੇ ਘਰੇ ਤਾਂ ਪੜ੍ਹਦੇ ਨਹੀਂ, ਟੈਲੀ ਮੂਹਰੇ ਬੈਠੇ ਰਹਿੰਦੇ ਆ, ਹਰਜਾਬ ਦੇ ਸ਼ੋਅ ਦੇਖਦੇ ਰਹਿੰਦੇ ਆ। ਸੋ ਫਿਰ ਉੱਥੇ ਸੈਟਰਡੇ ਲੈ ਕੇ ਆਉਂਦੇ ਆ, the learning from almost one-to-one ਟਿਊਸ਼ਨ ਮਿਲਦੀ ਹੈ, ਜਿੱਥੇ ਆਪਾਂ ਨਹੀਂ ਪੈਸੇ ਲਾ ਕੇ ਟਿਊਟਰ ਨੂੰ ਲਿਆਉਂਦੇ ਹੁੰਦੇ ਆ। We're providing that in the Gurdwara, and these kids are, you know, you can see the success, whether the SATs results, GCSE results, even some of them getting A-level revision, and ਸੇਵਾ ਕਰਨ ਨੂੰ ਟੀਚਰਾਂ ਨੂੰ ਮੌਕਾ ਮਿਲਦਾ ਆ, ਐਂਡ ਹੋਪਫੁਲੀ ਨੈਕਸਟ ਟਰਮ, ਸੋ ਸਤੰਬਰ ਤੋਂ ਇਹ ਫੇਜ਼ ਸ਼ੁਰੂ ਹੋਊਗਾ। ਹੋਰ ਜਾਣਕਾਰੀ ਵਾਸਤੇ ਤੁਸੀਂ ਸਾਡੇ ਜਿਹੜੇ ਗੁਰਦੁਆਰੇ ਦੇ ਸੋਸ਼ਲ ਮੀਡੀਆ ਪੇਜਸ ਆ ਜਾਂ ਵੈਬਸਾਈਟ, ਉੱਥੋਂ ਤੁਸੀਂ ਜਾਣਕਾਰੀ ਕਰ ਸਕਦੇ। ਆਪਾਂ ਤਾਂ ਚਾਹੁੰਦੇ ਆ ਵੱਧ ਤੋਂ ਵੱਧ ਬੱਚੇ ਆਉਣ ਅਤੇ ਬਹਾਨੇ ਨਾਲ ਗੁਰਦੁਆਰੇ ਆਉਂਦੇ ਆ, ਮਾਤਾ ਪਿਤਾ ਉਹਨਾਂ ਦੀ ਸੇਵਾ ਕਰ ਸਕਦੇ ਆ, ਬੱਚੇ ਇੱਥੇ ਪੜ੍ਹ ਸਕਦੇ ਆ, ਬਾਅਦ 'ਚ ਇਕੱਠੇ ਰਲ ਮਿਲ ਕੇ ਦਰਬਾਰ 'ਚ ਬਹਿ ਸਕਦੇ ਆ। ਇਟ ਬਿਕਮਸ ਅ ਰੀਅਲ ਹੱਬ ਆਫ ਦ ਕਮਿਊਨਿਟੀ। ਇਹੀ ਸਾਡੀ ਸੋਚ ਸੀ ਕਿ ਲੋਕਾਂ ਨੂੰ, ਸੰਗਤਾਂ ਨੂੰ ਵੱਧ ਤੋਂ ਵੱਧ ਆਪਾਂ ਬਹਾਨੇ ਦੇਈਏ ਗੁਰੂ ਘਰ ਆਉਣ ਨੂੰ, ਐਂਡ ਦਿਸ ਇਜ਼ ਜਸਟ ਵਨ ਆਫ ਦੋਜ਼ ਐਗਜ਼ਾਮਪਲਸ। ਦੇਖੋ ਕਿੰਨੀ ਵਧੀਆ ਚੀਜ਼ ਆ ਕਿ ਬੱਚੇ ਇਕੱਠੇ ਹੋ ਕੇ ਟੀਚਰਾਂ ਤੋਂ ਹੋਮਵਰਕ ਨਾਲੇ ਨੌਲੇਜ ਲੈ ਸਕਦੇ, ਨਾਲੇ ਆਪਣਾ ਹੋਮਵਰਕ ਕਰ ਸਕਦੇ। ਸੋ ਬਹੁਤ ਪਹਿਲੇ ਹੀ ਗੁਰੂ ਘਰ ਇੱਦਾਂ ਦੀ ਫੈਸਿਲਿਟੀ ਪ੍ਰੋਵਾਈਡ ਕਰਦੇ ਆ। ਆਮ ਗਲੈਡ ਸਾਊਥਹੋਲ ਇਜ਼। ਸੋ ਹਰ ਸੈਚਰਡੇ ਹੋਮਵਰਕ ਕਲੱਬ ਹੁੰਦੀ ਆ, ਤੁਸੀਂ ਗੁਰਦੁਆਰੇ ਜਾ ਕੇ ਪਤਾ ਕਰ ਸਕਦੇ ਆ, ਆਪਣੇ ਬੱਚਿਆਂ ਨੂੰ ਵੀ ਉੱਥੇ ਭੇਜ ਸਕਦੇ ਤਾਂ ਕਿ ਬਹਿ ਕੇ ਆਪਣਾ ਹੋਮਵਰਕ ਕਰਨ ਅਤੇ ਉਹਨਾਂ ਨੂੰ ਮਦਦ ਮਿਲੇ, ਜਿਹੜੀ ਕਈ ਵਾਰੀ ਬਾਹਰਲੀ ਟਿਊਸ਼ਨ ਨਹੀਂ ਅਫੋਰਡ ਕਰ ਸਕਦੇ ਆਪਾਂ, ਜਾਂ ਬਹੁਤ ਬੱਚੇ ਚਾਹੁੰਦੇ ਕਿ ਬੱਚਿਆਂ ਵਾਲੇ ਮਾਹੌਲ 'ਚ ਆ ਕੇ ਆਪਾਂ ਪੜ੍ਹੀਏ। ਸੋ ਉਹ ਦੇਖੋ ਉਹ ਫੈਸਿਲਿਟੀ ਗੁਰੂ ਘਰ 'ਚ ਹੈਗੀ ਆ। ਆਲਸੋ ਜਗਦੀਸ਼, ਆਈ ਐਮ ਵੈਰੀ ਹੈਪੀ ਕਿ ਇੱਕ ਤੁਸੀਂ ਸਪੈਸ਼ਲ ਨੀਡਸ ਬੱਚਿਆਂ ਲਈ ਕਲਾਸ ਸ਼ੁਰੂ ਕੀਤੀ ਵਾ, ਲਾਈਕ ਫॉर SEND kids। I think that's brilliant, and ਮੈਂ ਤਾਂ ਬਹੁਤ ਘੱਟ ਦੇਖੀ ਕਿ ਸਾਰੀ
ਕਿਸੇ ਵੀ ਗੁਰੂ ਘਰ 'ਚ ਇੱਦਾਂ ਦੀ ਚੀਜ਼ ਹੋਵੇ ਉਹਦੇ ਬਾਰੇ ਕੁਝ ਦੱਸੋ tell us a bit about that. Yeah, so I think we are the first Gurukar to I think you are. to have ever implemented anything like this, and I think it's as we've already talked about, providing needs to the needs of specific types of people. It's again trying to include those who are maybe not so catered for in society, and that includes children with special needs, so special requirements, and we're also, I guess, including those ideas into other things that we're implementing within the Gurdwara space. So, for example, we have, we'll probably talk about this in a bit more detail, but we will be implementing more of a, we're implementing spaces for children, and we're also thinking about how we can cater to children with special needs as well in those spaces. So, yeah, I think it's a very important thing that we should be, including so that everyone feels like the space is for them. ਸੋ ਜਿਹੜੇ ਬੱਚਿਆਂ ਕੋਲ ਸਪੈਸ਼ਲ ਨੀਡਸ ਹੈਗੇ ਆ ਜਿਹੜੇ ਬੱਚਿਆਂ ਨੂੰ ਐਕਸਟਰਾ ਦੀ ਲੋੜ ਪੈਂਦੀ ਆ ਖਾਸ ਤੌਰ 'ਤੇ ਸਕੂਲ ਵਿੱਚ ਉਹਨਾਂ ਲਈ ਵੀ ਸਪੈਸ਼ਲ ਕਲੱਬ ਸ਼ੁਰੂ ਕੀਤਾ ਹੈ ਸਾਊਥ ਹਾਲ ਦੇ ਵਿੱਚ ਗੁਰੂ ਘਰ 'ਚ ਜਿੱਥੇ ਬੱਚੇ ਉਹ ਆ ਸਕਦੇ ਆ ਤਾਂ ਉਹਨਾਂ ਨੂੰ ਸਪੈਸ਼ਲ ਟੀਚਿੰਗ ਦਿੱਤੀ ਜਾਂਦੀ ਆ ਸੈਂਸਰੀ ਟੱਚ ਐਂਡ ਸਟੱਫ ਲਾਈਕ ਦਿਸ ਐਂਡ all of the ਜੋ ਨੀਡਸ ਹੁੰਦੀ ਆ ਬਿਕੋਜ਼ ਅੱਜ ਕੱਲ੍ਹ ਇਹ ਚੀਜ਼ਾਂ ਜ਼ਿਆਦਾ ਫਰੀਕੁਐਂਟ ਆ ਪਿਛਲੇ ਸਾਲਾਂ 'ਚ ਆਪਾਂ ਇਹ ਚੀਜ਼ਾਂ ਨੂੰ ਇਗਨੋਰ ਕੀਤਾ ਆਪਾਂ ਬੱਚਿਆਂ ਦੀ ਜੋ ਜ਼ਰੂਰਤਾਂ ਸੀਗੀਆਂ ਪੂਰੀਆਂ ਨਹੀਂ ਕੀਤੀਆਂ ਕਿਉਂ ਆਪਾਂ ਪਤਾ ਕੀ ਕਹਿੰਦੇ ਸੀ ਕਿ ਉਹ ਬੱਚੇ ਸਿੱਧੇ ਆ ਭੋਲੇ ਆ ਅਤੇ ਉਹ ਜੀ ਚੁਸਤ ਨਹੀਂ ਇੰਨੇ ਐਵੇਂ ਕੁੱਟੀ ਜਾਣਾ ਮਾਪੇ ਨੇ ਉਹਨਾਂ ਨੂੰ ਕਿ ਤੂੰ ਪੜ੍ਹਦਾ ਨਹੀਂ ਪਰ ਐਕਚੁਅਲੀ ਪਤਾ ਲੱਗਦਾ ਹੁਣ ਕਿ ਉਹ ਬੱਚਿਆਂ ਦੀ ਸੋਚਣੀ ਅਲੱਗ ਆ ਉਹ ਸਪੈਸ਼ਲ ਆ ਅਤੇ ਉਹਨਾਂ ਦੀ ਹਰ ਜੋ ਬਣਤਰ ਹੀ ਆ ਟੋਟਲੀ ਡਿਫਰੈਂਟ ਆ ਤਾਂ ਉਹਨਾਂ ਨੂੰ ਸਿਖਾਉਣ ਦੇ ਢੰਗ ਵੀ ਡਿਫਰੈਂਟ ਆ ਉਹਨਾਂ ਦਾ ਰਹਿਣ ਬਹਿਣ ਦਾ ਢੰਗ ਵੀ ਡਿਫਰੈਂਟ ਆ ਉਹਨਾਂ ਦੇ ਖਾਣ ਦੇ ਢੰਗ ਵੀ ਡਿਫਰੈਂਟ ਆ ਉਹਨਾਂ ਦੇ ਚੱਲਣੇ ਦੇ ਢੰਗ ਵੀ ਡਿਫਰੈਂਟ ਆ ਸੋ ਉਸ ਹਿਸਾਬ ਨਾਲ ਜੀ ਇਹਨਾਂ ਨੇ ਜੋ ਹੈਗੀ ਕਲੱਬ ਸ਼ੁਰੂ ਕੀਤੀ ਐਂਡ ਆਈ ਥਿੰਕ ਯੂ ਆਰ ਦ ਫਰਸਟ ਗੁਰੂ ਘਰ in the country to have that. I think it's around in the world actually. So ਜਿਹੜਾ Sikh neurodiverse network ਇੱਥੋਂ ਸ਼ੁਰੂ ਹੋਇਆ ਸੀ in fact UN Geneva ਦੇ ਵਿੱਚ ਜਦੋਂ ਸ਼ੁਰੂ ਹੋਇਆ they mentioned it there. So actually Singh Sabha and our partner organisation Sikh Human Rights Group ਜਿਨ੍ਹਾਂ ਨੇ ਸਾਡੇ ਨਾਲ ਸ਼ੁਰੂ ਕੀਤਾ ਸੀ ਜੀ we were invited to the UN in Geneva. So ਗਏ ਸੀ UN? ਆਪਾਂ ਗਏ ਸੀ ਉੱਥੇ ਸੋ UN ਆਪਾਂ ਦੇਖਦੇ ਹੁੰਦੇ ਇੱਕ ਨਿਊਯਾਰਕ 'ਚ ਹੁੰਦਾ ਇੱਕ ਜਨੀਵਾ 'ਚ ਸੋ ਜਿੱਥੇ ਸਾਰੇ ਦੁਨੀਆ ਦੇ ਦੇਸ਼ ਇਕੱਠੇ ਹੁੰਦੇ ਆ ਸੋ ਕੰਟਰੀਜ਼ ਉੱਥੇ ਹੁੰਦੇ ਆ NGOs ਉੱਥੇ ਇਕੱਠੇ ਹੁੰਦੇ ਆ ਐਂਡ ਉਹ ਇੱਦਾਂ ਦੀ ਪ੍ਰੋਬਲਮਸ ਨੂੰ ਡਿਸਕਸ ਕਰਦੇ ਆ ਕਿ ਆਪਾਂ ਦੁਨੀਆ ਨੂੰ ਕਿੱਦਾਂ ਇੱਕ ਹੋਰ ਵਧੀਆ ਜਗ੍ਹਾ ਬਣਾ ਸਕੀਏ ਸੋ ਜਿਨ੍ਹਾਂ ਕੋਲ ਨਿਊਰੋਡਿਵਰਸ ਕੈਰੈਕਟਰਿਸਟਿਕਸ ਇਹਨਾਂ ਨੂੰ ਕਹਿੰਦੇ ਹੁੰਦੇ ਆ ਪੁਰਾਣੇ ਜ਼ਮਾਨੇ 'ਚ ਕਹਿੰਦੇ ਜੋ ਬੱਚਾ ਕਮਲਾ ਇੱਦਾਂ ਆ ਇਹ ਉਹ ਆ ਤੁਸੀਂ ਕਹਿ ਕੇ ਹਟੇ ਇੱਦਾਂ ਦੀ ਗੱਲ ਨਹੀਂ ਹੁੰਦੀ ਜੋ ਰੱਬ ਨੇ ਜਿੱਦਾਂ ਉਹਨਾਂ ਨੂੰ ਬਣਾਇਆ ਉੱਦਾਂ ਹੀ ਬਣਾਇਆ ਅਸੀਂ ਉਹਨਾਂ ਨੂੰ ਉੱਦਾਂ ਹੀ ਪਾਲਣਾ ਉਹਨਾਂ ਨੂੰ ਉੱਦਾਂ ਹੀ ਪਿਆਰ ਦੇਣਾ ਅਤੇ ਉੱਦਾਂ ਹੀ ਉਹਨਾਂ ਨੂੰ ਆਪਾਂ ਗੁਰਦੁਆਰਾ ਵੈਲਕਮਿੰਗ ਬਣਾਉਣਾ ਸੋ ਸਾਨੂੰ ਇਹ ਮਹਿਸੂਸ ਸੀ ਕਿ ਐਕਚੁਅਲੀ ਸਾਡੇ ਕਮਿਊਨਿਟੀ ਦੇ ਵਿੱਚ ਬਹੁਤ ਸਾਰੇ ਬੱਚੇ ਆ ਜਿਹੜੇ ਸਪੈਕਟਰਮ 'ਤੇ ਆ ਅਤੇ ਅਨਫੋਰਚੂਨੇਟਲੀ ਲੈਕ ਆਫ ਐਜੂਕੇਸ਼ਨ ਕਰਕੇ ਅਤੇ ਕਈ ਵਾਰੀ ਮਾਤਾ ਪਿਤਾ ਹੁੰਦੇ ਕਿ ਚਲੋ ਅਸੀਂ ਨਹੀਂ ਠੀਕ ਲੱਗਦਾ ਜਾਂ ਉਹਦੇ ਢੱਕ ਕੇ ਰੱਖ ਦਿੰਦੇ ਆ ਉਹ ਬੱਚੇ ਨੂੰ ਸਪੋਰਟ ਨਹੀਂ ਮਿਲਦੀ ਸੋ ਮੈਨੂੰ ਆਪ ਵੀ ਬਹੁਤ ਮੈਂ ਸਰਪ੍ਰਾਈਜ਼ ਸੀ ਕਿ ਕਿੰਨੇ ਬੱਚੇ ਆ ਦਾ ਗੋ ਅਨਡਾਇਗਨੋਜ਼ ਕਿੰਨੇ ਬੱਚੇ ਜਿਹਨੂੰ ਸਪੋਰਟ ਨਹੀਂ ਮਿਲਦੀ there's a lot ਅਤੇ ਖਾਸ ਕਰਕੇ ਜਿਹੜੇ ਛੋਟੀ ਉਮਰ 'ਚ ਨਹੀਂ ਅਸੀਂ ਆਈਡੈਂਟੀਫਾਈ ਕਰਦੇ ਉਹਨਾਂ ਨੂੰ ਫਿਰ ਉਹ ਸਪੋਰਟ ਨਹੀਂ ਮਿਲਦੀ ਉਹਨਾਂ ਨੂੰ ਸਕੂਲ 'ਚ ਐਕਸਟਰਾ ਹੈਲਪ ਨਹੀਂ ਮਿਲਦੀ ਸਕੂਲ ਨੂੰ ਉਹਨਾਂ ਨੂੰ ਫੰਡਿੰਗ ਨਹੀਂ ਮਿਲਦੀ ਮਾਤਾ ਪਿਤਾ ਨੂੰ ਫੰਡਿੰਗ ਨਹੀਂ ਮਿਲਦੀ ਜਿਹਦੇ ਨਾਲ ਉਹਨਾਂ ਬੱਚਿਆਂ ਦੀ ਐਕਸਟਰਾ ਸਪੋਰਟ ਮਿਲ ਕੇ ਉਹ ਵੀ ਤਰੱਕੀ ਕਰ ਸਕਦੇ ਆ ਸੋ ਇਨਫੈਕਟ ਦਿਸ ਇਜ਼ ਵਾਈ UN 'ਚ ਇਹਨਾਂ ਨੇ ਐਕਚੁਅਲੀ ਮੈਂਸ਼ਨ ਕੀਤਾ ਸੀ ਸਿੰਘ ਸਭਾ ਦਾ ਐਗਜ਼ਾਮਪਲ ਲੈ ਕੇ ਕਿ ਕਿਸ ਤਰ੍ਹਾਂ ਜਿਹੜੇ ਧਾਰਮਿਕ ਔਰਗਨਾਈਜੇਸ਼ਨਸ ਹੁੰਦੇ ਆ ਭਾਵੇਂ ਗੁਰਦੁਆਰੇ ਹੋਣ ਚਰਚ ਹੋਣ ਮੰਦਰ ਮਸੀਤਾਂ ਹੋਣ ਉਹਨਾਂ ਨੂੰ ਕਿਸ ਤਰ੍ਹਾਂ ਨਿਊਰੋਡਿਵਰਸ ਫੈਮਲੀਜ਼ ਨੂੰ ਵੈਲਕਮ ਕਰਨਾ ਚਾਹੀਦਾ ਆ ਕਿਉਂਕਿ ਗੁਰੂ ਤਾਂ ਸਾਡਾ ਸਾਰਿਆਂ ਦਾ ਸਾਂਝਾ ਭਾਵੇਂ ਬੰਦਾ ਸਪੈਕਟਰਮ 'ਤੇ ਹੋਵੇ ਨਾ ਹੋਵੇ ਗੁਰੂ ਤਾਂ ਸਾਡਾ ਸਾਰਿਆਂ ਦਾ ਸਾਂਝਾ ਅਤੇ ਸਾਨੂੰ ਗੁਰਦੁਆਰਾ ਇਸ ਤਰ੍ਹਾਂ ਦਾ ਚਾਹੀਦਾ ਜਿੱਥੇ ਕੋਈ ਕਦੇ ਡਰੇ ਨਾ ਆਉਣ ਤੋਂ ਕਦੇ ਸ਼ਰਮਿੰਦਾ ਨਾ ਹੋਵੇ ਅਤੇ ਪੇਰੈਂਟਸ ਸਾਡੇ ਕੋਲ ਆ ਕੇ ਰੋਂਦੇ ਸੀ ਕਹਿੰਦੇ ਦੇਖੋ ਸਾਨੂੰ ਇੰਨੇ ਸਾਲ ਹੋ ਗਏ ਅਸੀਂ ਗੁਰਦੁਆਰੇ ਸਾਡੇ ਬੱਚਿਆਂ ਨੂੰ ਲੈ ਕੇ ਨਹੀਂ ਜਾ ਸਕਦੇ ਸੀ ਕਿਉਂਕਿ ਲੋਕ ਸਾਡੇ ਵੱਲ ਝਾਕਦੇ ਸੀ ਜਾਂ ਟਿਚਰਾ ਕਰਦੇ ਸੀ ਜਾਂ ਸਾਡੇ ਬੱਚਿਆਂ ਨੂੰ ਐਲਤੀ ਸਮਝਦੇ ਸੀ ਸੋ ਉਹ ਬੱਚਿਆਂ ਨੂੰ ਲਿਆਉਣੋਂ ਹੀ ਹਟ ਗਏ ਸੀ ਉਹ ਪਰਿਵਾਰ ਸਿੱਖੀ ਤੋਂ ਟੁੱਟ ਗਏ ਸੀ ਬੱਚੇ ਵੀ ਟੁੱਟ ਗਏ ਸੀ ਪਰ ਉਹਨਾਂ ਨੂੰ ਅਸੀਂ ਟਾਈਮ ਦਿੰਦੇ ਆ ਜਗ੍ਹਾ ਦਿੰਦੇ ਆ ਅਤੇ ਬੜੇ ਖੁਸ਼ ਹੋ ਕੇ ਆਉਂਦੇ ਆ ਕਿਉਂਕਿ ਦੇ ਕੈਨ ਕਮ ਇਨ ਅ ਸੇਫ ਇਨਵਾਇਰਮੈਂਟ ਜਿੱਥੇ ਬੱਚੇ ਕੈਨ ਐਕਸਪ੍ਰੈਸ ਦੈਮਸੈਲਵਸ ਕਿਉਂਕਿ ਕਈ ਵਾਰੀ ਜਿਹੜੇ ਬੱਚੇ ਕੋਲ ਨਿਊਰੋਡਿਵਰਸ ਕੈਰੈਕਟਰਿਸਟਿਕਸ ਹੁੰਦੇ ਆ ਉਹ ਬਹਿ ਨਹੀਂ ਸਕਦੇ ਬਾਹਲਾ ਚਿਰ ਉਹਨਾਂ ਨੂੰ ਭੱਜਣਾ ਪੈਂਦਾ ਸੋ ਅਸੀਂ ਇਹ ਕੀ ਕਰਦੇ ਆ ਹਰ ਬੁੱਧਵਾਰ ਉਤਲਾ ਦੀਵਾਨ ਸਿਰਫ ਉਹ ਬੱਚਿਆਂ ਲਈ ਹੁੰਦਾ ਆ ਉਹਨਾਂ ਨੇ ਭੱਜਣਾ ਠੀਕ ਆ ਕੋਈ ਗੱਲ ਨਹੀਂ ਕਿਉਂਕਿ ਉਹਨਾਂ ਦਾ ਵੀ ਉਹੀ ਗੁਰੂ ਆ ਸੋ
it's a remarkable thing that's happening. The parents are so grateful, and we're grateful to the volunteers and the parents who've made it possible. ਇਹ ਦੇਖੋ ਜੀ ਬਹੁਤ ਵੱਡੀ ਗੱਲ ਹੈ ਕਿ ਆਪਾਂ ਕਈ ਵਾਰੀ ਬਹੁਤੇ ਵਾਰੀ ਲੋਕਾਂ ਨੂੰ ਐਕਸਕਲੂਡ ਕਰਦੇ ਹਾਂ, ਪਰ ਆਪਾਂ ਨੂੰ ਇਨਕਲੂਡ ਕਰਨਾ ਚਾਹੀਦਾ ਸਾਰੇ ਤਰ੍ਹਾਂ ਦੇ ਲੋਕਾਂ ਨੂੰ, ਸਾਰੇ ਤਰ੍ਹਾਂ ਦੇ ਬੱਚਿਆਂ ਨੂੰ। ਆਪਣੇ ਹੀ ਬੱਚੇ ਆ ਜੀ, ਤੇ ਬੱਚਿਆਂ ਦੀ ਜ਼ਰੂਰਤਾਂ ਹੁੰਦੀਆਂ, ਤੇ ਇਹ ਜੋ ਇਹਨਾਂ ਨੇ ਸ਼੍ਰੀ ਗੁਰੂ ਸਿੰਘ ਸਭਾ ਸਾਊਥਾਲ ਨੇ ਕੀਤਾ, ਇੱਕ ਮਿਸਾਲ ਬਣ ਗਈ ਆ। ਬਹੁਤ ਵੱਡੀ ਗੱਲ ਹੈ ਕਿ ਯੂਨਾਈਟਿਡ ਨੇਸ਼ਨਸ ਵਿੱਚ ਇਹਨਾਂ ਦੀ ਮਿਸਾਲ ਦਿੱਤੀ ਜਾਵੇ। ਮੈਂ ਖੁਦ ਯੂਨਾਈਟਿਡ ਨੇਸ਼ਨਸ ਗਿਆ ਹਾਂ, ਤੇ ਮੈਂ ਖੁਦ ਹੀ ਇਸ ਇਸ਼ੂ ਦੇ ਬਾਰੇ ਹੀ ਗਿਆ ਸੀਗਾ, with disability and including kids, making it more schools more inclusive for children, for special needs kids। ਤੇ ਇਸੇ ਵਿਸ਼ੇ ਤੇ ਮੈਂ ਖੁਦ ਵੀ ਕੁਝ ਸਾਲ ਪਹਿਲਾਂ ਗੱਲ ਕੀਤੀ ਸੀਗੀ। ਐਂਡ ਸਾਊਥਾਲ ਜੋ ਗੁਰੂ ਘਰ ਆ, ਤੁਹਾਨੂੰ ਪਤਾ ਇੱਕ ਮਿਸਾਲ ਆ, ਸਾਰੀ ਦੁਨੀਆ ਇਹਨਾਂ ਵੱਲ ਦੇਖਦੀ ਆ। ਇੰਡੀਆ ਤੋਂ ਬਾਹਰ ਪਹਿਲਾਂ ਸਾਊਥਾਲ ਨੂੰ ਪੁੱਛਿਆ ਜਾਂਦਾ ਗੁਰੂ ਘਰ 'ਚ। ਸਿਰਫ ਕੁਛ ਚੰਦ ਹੀ ਗੁਰੂ ਘਰ ਹੈ ਇੱਦਾਂ ਦੇ ਜੋ ਕਿ ਆਪਾਂ ਲੀਡਿੰਗ ਕਹਿ ਸਕਦੇ ਹਾਂ। ਸੋ ਉਹਦੇ ਵਿੱਚ ਆਪਾਂ ਇਹਨਾਂ ਨੂੰ ਮਿਸਾਲ ਬਣਨਾ ਇਟਸ ਵੈਰੀ ਗੁੱਡ ਇਸ ਚੀਜ਼ ਦਾ ਯੂਨਾਈਟਿਡ ਨੇਸ਼ਨਸ ਵਿੱਚ, ਐਂਡ ਆਲਸੋ ਲੀਡਿੰਗ ਦਾ ਵੇ। ਮੈਂ ਹੋਰ ਵੀ ਗੁਰੂ ਘਰਾਂ ਨੂੰ ਅਰਜ ਕਰਦਾ ਕਿ ਜੀ ਕਿ ਤੁਸੀਂ ਇੱਦਾਂ ਦੇ ਫੈਸਿਲਿਟੀਆਂ ਦਿਓ ਬੱਚਿਆਂ ਨੂੰ, ਖਾਸ ਤੌਰ 'ਤੇ। ਜੇ ਇੱਕ ਪਾਸੇ ਆਪਾਂ ਕਹਿ ਰਹੇ ਸਾਰਾ ਬੱਚਿਆਂ ਲਈ ਕਰ ਰਹੇ ਹਾਂ, ਫਿਰ ਇੱਕ ਪਾਸੇ ਆਪਾਂ ਕਰ ਵੀ ਨਹੀਂ ਕੁਛ ਬੱਚਿਆਂ ਲਈ, ਕੁਛ ਕਰ ਨਹੀਂ ਵੀ ਰਹੇ, ਉਹਨਾਂ ਨੂੰ ਐਕਸਕਲੂਡ ਕਰੀ ਜਾਂਦੇ, ਬੱਚੇ ਟੁੱਟੀ ਜਾਂਦੇ ਆ। ਅਤੇ ਫਿਰ ਬੱਚਿਆਂ ਨੇ ਬਾਹਰ ਫਿਰਨਾ ਹੀ ਆ, ਜਾਂ ਫਿਰ ਉਹਨਾਂ ਦਾ ਮਨ ਗੁਰੂ ਘਰ ਆਉਣ ਨੂੰ ਕਿੱਦਾਂ ਕਰੇ, ਜਾਂ ਆਪਾਂ ਵੈਲਕਮਿੰਗ ਜਗ੍ਹਾ ਹੀ ਨਹੀਂ ਬਣਾਉਂਦੇ, ਜਾਂ ਆਪਾਂ ਮਨ ਮਰਜ਼ੀਆਂ ਬਣਾਉਂਦੇ ਹਾਂ। ਇਹ ਚੀਜ਼ਾਂ ਚੇਂਜ ਹੁੰਦੀਆਂ ਜੀ ਜਦੋਂ ਆਪਣੀਆਂ ਕਮੇਟੀਆਂ ਚੇਂਜ ਹੁੰਦੀਆਂ, ਜਦੋਂ ਕਮੇਟੀਆਂ ਦੀ ਜੋ ਫੋਰਮੇਸ਼ਨ ਆ ਉਹ ਚੇਂਜ ਹੁੰਦੀ ਆ। ਜਦੋਂ ਤੁਸੀਂ ਔਰਤਾਂ ਨੂੰ ਲੈ ਕੇ ਆਉਂਦੇ ਜਾਂ ਤੁਸੀਂ ਯੰਗਸਟਰ ਨੂੰ ਲੈ ਕੇ ਆਉਂਦੇ ਕਮੇਟੀਆਂ ਦੇ ਵਿੱਚ, ਤਾਂ ਉਹਨਾਂ ਨਾਲ ਉਸ ਤਰ੍ਹਾਂ ਦੇ ਲੋਕ ਜੁੜਦੇ ਆ। ਅਤੇ ਰਾਦਰ ਦੈਨ ਕਿ ਤੁਸੀਂ ਹੈਂਡਫੁੱਲ ਆਫ ਸਿਆਣੇ ਰੱਖੋ, ਜਾਂ ਤੁਸੀਂ ਉਹ ਰੱਖੋ ਜਿਹੜੇ ਕਿ ਆਪਣੀ ਮਰਜ਼ੀਆਂ ਕਰਨ। ਅਤੇ ਆਪਾਂ ਦੇਖਿਆ ਪਿੱਛੇ ਜੇ ਕਿ ਮਰਜ਼ੀਆਂ ਕਰਨ ਵਾਲੀ ਕਮੇਟੀਆਂ ਵੀ ਦੇਖੀਆਂ ਆਪਾਂ, ਤਾਂ ਆਪਾਂ ਇਹ ਕਮੇਟੀਆਂ ਵੀ ਦੇਖੀਆਂ ਕਈ ਜੋ ਪ੍ਰੋਗਰੈਸਿਵ ਆ, ਜੋ ਕਿ ਸੰਗਤ ਦਾ ਭਲਾ ਕਰ ਰਹੇ ਆ। ਅਤੇ ਇੱਕ ਬਹੁਤ ਵਧੀਆ ਤਰੀਕੇ ਨਾਲ ਜੋ ਹੈਗਾ ਆ ਗੋਇੰਗ ਫੋਰਵਰਡ ਜੋ ਹੈਗੇ ਆ। ਹੋਰ ਵੀ ਆਪਾਂ ਹੁਣ ਗੱਲ ਕਰਨੀ ਆ ਗਾਰਡਨਿੰਗ ਕਲੱਬ ਦੇ ਬਾਰੇ, ਕਿ ਗੁਰੂ ਘਰ ਦੀਆਂ ਟੈਲਾਂ ਦੀ ਸਫਾਈ ਬਾਰੇ, ਕਿ ਗੁਰੂ ਘਰ 'ਚ ਹੋਰ ਕੀ ਆਪਾਂ ਕਰ ਰਹੇ ਹਾਂ ਪ੍ਰੋਜੈਕਟਸ ਜੋ ਕਿਹਾ ਸੀਗਾ ਕਿ ਆਪਾਂ ਕਰਾਂਗੇ ਅਗਲੇ 2 ਸਾਲਾਂ ਵਿੱਚ। ਪ੍ਰੋਜੈਕਟਸ ਜੋ ਆ ਖਰਚੇ ਬਾਰੇ ਵੀ ਗੱਲ ਕਰਾਂਗੇ ਕਿ ਜੀ ਬਜਟ ਕਿੰਨੇ ਆ ਤੁਹਾਡੇ, ਕਿੰਨੀ ਆਮਦਨੀ ਆ, ਕਿੰਨੀ ਐਕਸਪੈਂਡੀਚਰ ਆ, ਐਂਡ ਆਲਸੋ ਕਿ ਤੁਹਾਨੂੰ ਜ਼ਰੂਰਤ ਵੀ ਕੀ ਆ ਗਾਹਾਂ ਨੂੰ। ਆਲਸੋ ਕਾਰ ਪਾਰਕਿੰਗ ਦਾ ਸਪੇਸ ਵੀ ਮੇਰਾ ਖਿਆਲ ਆ ਕੁਛ ਉਹਦੇ ਬਾਰੇ ਵੀ ਇਸ਼ੂਜ਼ ਹੈਗੇ ਆ। ਐਂਡ ਗਾਹਾਂ ਨੂੰ ਕਿ ਆਪਾਂ what can we do as a ਗੁਰੂ ਘਰ, ਆਲਸੋ ਕਿ ਪੋਲੀਟੀਕਲ ਇਸ਼ੂਜ਼ ਜੋ ਹੈਗੇ ਆ ਜੋ ਅਰਾਈਜ਼ ਹੁੰਦੇ, ਉਹਨਾਂ ਨਾਲ ਤੁਸੀਂ ਕਿੱਦਾਂ ਡੀਲ ਕਰਦੇ ਆ। ਐਂਡ ਕਿ in the Guru Ghar how we can take it forward to make it a better place for people to come in for the ਸੰਗਤ। ਤਾਂ ਉਹਦੇ ਵਿੱਚ ਸੰਗਤ ਦਾ ਵੱਧ ਤੋਂ ਵੱਧ ਫਾਇਦਾ ਹੋਵੇ, ਤਾਂ ਗੁਰੂ ਦਾ ਵੱਧ ਤੋਂ ਵੱਧ ਹੀ ਸਤਿਕਾਰ ਹੋਵੇ, ਤਾਂ ਜੋ ਰੁਤਬਾ ਆ, ਜੋ ਗੁਰੂ ਘਰਾਂ ਦੀ ਇੱਜ਼ਤ ਆ, ਅਤੇ ਉਹ ਬਣੀ ਰਵੇ, ਨਾ ਕਿ ਉਹ ਰੋਲੀ ਜਾਵੇ ਜਾਂ ਬਦਨਾਮ ਕੀਤੀ ਜਾਵੇ। ਇਹ ਸਾਰੀਆਂ ਗੱਲਾਂ ਆਪਾਂ ਕਰਾਂਗੇ ਬ੍ਰੇਕ ਤੋਂ ਬਾਅਦ। Going through family problems is highly emotional and pressurizing for everybody involved. Make sure you have the right help to navigate your way through so that you don't lose out on any of your rights. GLS Solicitors is led by award-winning solicitor Harjap Singh Bungal. GLS Solicitors, when the experts need an expert. Just one cornetto. Give it to me. Give me cornetto. Ice cream! There's more in the freezer, you know. Also available in soft. Our warm welcomes, cosy cuddles and afternoon nappers. They're always right by us. So we do right by them. With Bella and Duke raw pet food, we thank them. Not just a life well lived, a life well loved. Search Bella and Duke online and receive 50% off your first box, plus access to our 24-hour video vet service. Now at Vodafone, you can get 200 gigabytes for only £13 per month.
That's 6 months half price. Available on our reliable, award-winning network. Hurry, offer ends 31st of August. 9-year-old Archana wishes she could see her mother's face, wishes she could look into her eyes. But because of cataract, this little girl could be blind for life. Please, will you grant a child's wish and help give them their sight? You can by visiting sightsavers.tv and giving just £2 a month. When you do, you will help a child with sight loss get treatment for cataracts. So please visit sightsavers.tv or text WISH14 to 70099 and give just £2 a month. Because all Archana wishes for is to be able to see. Please help make her wish come true. With HelloFresh meal kits, you get tried and tested recipes, step-by-step instructions, and fresh quality ingredients, perfectly pre-portioned for you and delivered to your door. Everything you need to cook delicious dinners. Order now at hellofresh.co.uk. Dinner solved. Get your home game ready and win at staying in. Because with BT Full Fibre, you get ultra-fast, ultra-reliable speeds of up to 900 megabits per second. It will stay fast too, even at peak times. From only $30.99 a month on a 24-month contract and pay nothing up front. Hurry, offer ends 7th of September. Switch to BT today and win at staying in. Are you wasting dosh paying interest on your credit card? Well, my friend, I got something that may be of interest to you. That's right. Check out Experian, where you can compare over 80 credit card deals. You might find one to switch to where you pay no interest. You know the score. So before you do credit cards, do Experian first. Check my moves. Credit card shuffle. Adrian, hey, before you choose tonight's dinner, have you seen these co-op member prices? I know. All this and more just for being a co-op member. Co-op members save more just by being a member, and you can sign up in seconds on your phone. Even a proper donut knows co-op members save more with member prices. Sign up and save more. Bit rude. हाँ जी साਰਿਆਂ ਨੂੰ ਵੈਲਕਮ ਹੈ। ਗੱਲ ਸਾਡੀ ਹੋ ਰਹੀ ਹੈ ਜੀ ਸਾਊਥਾਲ ਗੁਰੂ ਘਰ ਬਾਰੇ ਐਂਡ ਜੋ ਨਵੀਂ ਕਮੇਟੀ ਆ ਜਿਹਦੇ ਵਿੱਚ ਯੰਗਸਟਰਸ ਵੀ ਆ, ਔਰਤਾਂ ਵੀ ਆ ਤੇ ਬਜ਼ੁਰਗ ਵੀ ਆ ਕਿ ਉਹਨਾਂ ਨੇ ਕੀ ਕੁਝ ਕੀਤਾ। ਆਪਾਂ ਸੁਣਿਆ ਸੀਗਾ ਕਿ ਜੀ ਕਲੀਨਿੰਗ ਹੋ ਰਹੀ ਆ, ਕੰਸਟਰਕਸ਼ਨ ਹੋ ਰਿਹਾ ਕਾਫੀ ਤੇ ਰਿਪੇਅਰਸ ਹੋ ਰਹੇ ਆ ਤੇ ਹੁਣ ਆਪਾਂ ਗੱਲ ਕਰਦੇ ਕਿ ਸੋਸ਼ਲ ਐਕਟੀਵਿਟੀਜ਼ ਦੇ ਵਿੱਚ ਕਿ ਕੀ ਕੁਝ ਹੋਇਆ ਕੀ ਕੁਝ ਨਹੀਂ। ਆਈ ਬਿਲੀਵ ਐਤਕੀ ਸਮਰ ਕੈਂਪਸ ਤੁਸੀਂ ਲਾਈਆਂ। Tell us a bit about the camps. जो तो उन्हां बारे दसो कि बच्चों ने जो कैंपां लाइयां उन्हां बारे। Yes, इस साल ਜਿਹੜਾ ਸਾਊਥਲ ਸਮਰ ਕੈਂਪ ਸੀ ਜਿਸ ਤਕਰੀਬਨ ਹਰ ਸਾਲ ਲੱਗਦਾ ਹੈ, ਪਰ ਇਸ ਵਾਰ ਆਪਾਂ ਸੋਚਿਆ ਕਿ ਜਿਹੜੇ ਹੁਣ ਅੱਜ ਕੱਲ੍ਹ ਦੇ ਬੱਚੇ ਆ, ਹੁਣ ਅਸੀਂ ਤਾਂ ਚਲੋ ਮੈਂ ਤੂੰ ਮੇਰੇ ਤੋਂ 5 ਸਾਲ ਵੱਡਾ ਹੋਣਾ, ਮੈਂ 30 ਦਾ, ਤੂੰ 35 ਦਾ ਹੋਣਾ, ਮੈਂ ਤਾਂ ਹਲੇ ਚਲੋ 26 ਠੀਕ ਹੈ ਸਹੀ ਹੈ। ਸੋ ਹੁਣ ਦੇਖੋ ਅਸੀਂ ਵੱਡਾ ਭਾਈ ਨਹੀਂ, ਸਾਨੂੰ ਤਾਂ ਹੁਣ ਬਚਪਨ 'ਚ ਮਾਤਾ ਪਿਤਾ ਚਲੋ ਸ਼ੁਗਰ ਆ ਸਾਨੂੰ ਗੁਰਦੁਆਰੇ ਲੈ ਕੇ ਜਾਂਦੇ ਸੀ, ਅਸੀਂ ਇਸ ਲਾਈਨ ਜੁੜੇ ਰਹੇ, ਪਰ ਉਹ ਸਮਾਂ ਸੌਖਾ ਸੀ, ਕੰਨ ਖਿੱਚ ਕੇ ਲਾਇਓ ਜੋ ਮਰਜ਼ੀ ਹੋਵੇ। ਅੱਜ ਕੱਲ੍ਹ ਦੇ ਬੱਚੇ ਇੱਦਾਂ ਤੁਸੀਂ ਲਿਆ ਨਹੀਂ ਸਕਦੇ, ਨਹੀਂ ਉਹਨਾਂ ਨੂੰ ਖਿੱਚ ਚਾਹੀਦੀ ਆ, ਕੋਈ ਨਵੀਂ ਚੀਜ਼ ਚਾਹੀਦੀ ਜਿਹਦੇ ਨਾਲ ਉਹ ਆਪ ਚਾਹੁੰਦੇ ਹੁਣ ਆਉਣ, ਨਹੀਂ ਤਾਂ ਕਿਹੜੇ ਬੱਚੇ ਅੱਜ ਕੱਲ੍ਹ ਗੁਰਦੁਆਰਾ ਲੈ ਕੇ ਜਾਓ। ਸੋ ਅਸੀਂ ਕੈਂਪ ਵੀ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਸੀ ਕਿ ਸਾਨੂੰ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨਸ ਆ ਉਹਨਾਂ ਨੂੰ ਕੀ ਸਕਿੱਲਸ ਚਾਹੀਦੇ ਆ, ਕੌਨਫੀਡੈਂਸ, ਤੇ ਨਹੀਂ ਟੀਮ ਬਿਲਡਿੰਗ, ਅਫਕੋਰਸ ਧਰਮ ਨਾਲ ਜੁੜੇ ਰਹਿਣ। ਸੋ ਉਹ ਸਾਰੇ ਐਸਪੈਕਟਸ ਆਪਾਂ ਜੋੜ ਕੇ ਇਸ ਸਾਲ ਦਾ ਕੈਂਪ ਬਣਾਇਆ ਸੀ ਤੇ ਸੇਵਾਦਾਰਾਂ ਨੇ ਪੂਰਾ ਧਿਆਨ ਦੇ ਕੇ ਰੱਖਿਆ ਕਿ ਵੀ ਵਾਂਟ ਟੂ ਡਿਵੈਲਪ ਦ ਕੌਨਫੀਡੈਂਸ, ਦ ਟੀਮ ਬਿਲਡਿੰਗ, ਉਹਨਾਂ ਨਾਲ they should have desire to fulfill themselves. So Norwood Hall ऐसा लगभग 250 बच्चा पूरे हफ्ता आया, पर ਉਹਦੇ ਨਾਲ ਅਸੀਂ ਐਕਚੁਅਲੀ ਪੂਰੇ ਹਫਤੇ ਦਾ ਸਪੋਰਟਸ ਕੈਂਪ ਹੀ ਰੱਖਿਆ ਕਿਉਂਕਿ ਇਹ ਵੀ ਸਾਨੂੰ ਮਹਿਸੂਸ ਹੁੰਦਾ ਆ ਸਾਡੇ ਕਮਿਊਨਿਟੀ ਦੇ ਬੱਚੇ ਐਕਚੁਅਲੀ aren't very active. ਸਾਨੂੰ ਖੁਦ ਦਿੰਦਾ ਆ from the diets to the way they live. To be honest, our parents don't give too much attention to physical activity and fitness, which
has very bad consequences down the line. So ਅਸੀਂ ਪੂਰਾ ਹਫਤਾ ਸਪੋਰਟਸ ਕੈਂਪ ਲਾਇਆ and actually ਉਹ ਬੱਚੇ ਇੰਨੇ ਖੁਸ਼ ਹੋਏ ਪੂਰਾ ਹਫਤਾ ਆ ਕੇ ਉਹਨਾਂ ਨੇ ਸਿਰਫ ਫੁੱਟਬਾਲ ਕ੍ਰਿਕਟ athletics every type of sport they played, but the most impressive thing was it was young girls as well, not just boys ਸਾਨੂੰ ਪਤਾ ਉਹਨਾਂ ਨੇ ਫੁੱਟਬਾਲ ਖੇਡਣੀ ਆ, but the young girls, and they absolutely loved it. Otherwise ਜੇ ਨਾਲ ਲਾਉਂਦੇ ਉਹਨਾਂ ਨੇ ਘਰੇ ਬੈਠੇ ਰਹਿਣਾ ਸੀ ਸਾਰਾ ਦਿਨ ਟੈਲੀ ਮੂਹਰੇ. So they got active, they got out, they've been, you know, they just absolutely loved it. And ਸਾਨੂੰ ਵੀ ਬੜਾ ਮਹਿਸੂਸ ਹੋਇਆ ਕਿ actually ਸਾਨੂੰ ਇਹ ਹੋਰ ਕੰਮ ਕਰਨੇ ਚਾਹੀਦੇ ਆ. ਜਿੱਥੇ ਅਸੀਂ ਇਸ ਸਾਲ ਇੱਕ ਹਫਤਾ ਕੈਂਪ ਲਾਇਆ, ਅਸੀਂ ਆਉਣ ਵਾਲੇ ਸਾਲ 'ਚ ਕੋਸ਼ਿਸ਼ ਕਰਨੀ ਕਿ ਪੂਰਾ ਸਮਰ ਹੀ ਸਾਰੀ ਛੁੱਟੀਆਂ 'ਚ ਹੀ ਹਰ ਰੋਜ਼ ਕੋਈ ਨਾ ਕੋਈ ਬੱਚਿਆਂ ਦਾ ਇਵੈਂਟ ਚੱਲੇ ਪੂਰੇ 6 ਦੇ ਹਫਤੇ, ਕਿਉਂਕਿ actually that's the perfect opportunity ਕਿ ਬੱਚੇ ਉਹਦੇ ਨਾਲ ਉਹ ਬਹਾਨੇ ਨਾਲ ਗੁਰਦੁਆਰੇ ਵੀ ਆਉਂਗੇ, ਸੰਗਤ ਵੀ ਕਰੂੰਗੇ, they learn new skills and more importantly ਕਿ ਗੁਰੂ ਨਾਲ ਜੁੜਦੇ ਆ. ਤੁਸੀਂ ਆ ਕੈਂਪਾਂ ਦੇ ਕੁਝ ਵੀਡੀਓਜ਼ ਆਪਾਂ ਬਣਾਏ ਆ, ਤੁਸੀਂ ਦੇਖ ਲਓ, ਆਪਾਂ ਦਿਖਾ ਦਿੰਦੇ ਕਿ ਤੁਹਾਨੂੰ ਕੀ ਹੁੰਦਾ ਕੈਂਪਾਂ 'ਚ ਕੀ ਨਹੀਂ ਬੱਚਿਆਂ ਦੇ ਵਿੱਚ. Our camp is far from a typical camp. It's a transformative journey that empowers young minds to explore, learn, and flourish in an environment that fosters creativity, curiosity, and confidence. We understand that today's youth face unique challenges, and our carefully crafted programs are designed to address these challenges while nurturing the potential that lies within each camper. The Southall Summer Camp offers an enriching array of activities that cater to various interests and age groups, including VR headsets, target practice, poetry workshops, bouncy castles, chess, dragon's den, origami, arts and crafts, debates and much more. Unlike any camp ever before, Southall Summer Camp fosters a sense of camaraderie and healthy competition by organising all students by random into 3 distinct houses. The accumulation of house points carries an air of anticipation. Each house also has a mascot who cheers and supports the students throughout the camp. Singh, Sabha, Sikhi Summer Sports Camp. Got boys and girls playing cricket. Everyone's in their groups, everyone's having fun. Lots of coaching going on, lots of teamwork. You got cricket going on there. Ooh, what a shot. You got cricket going on over there, cricket going on there. Got lots of activities. And outside, through the fence, we have boys football going on. Everybody's engaged, everybody's having fun. Everybody's, you got Coach Jags there. Yeah, you got football going on there. Everybody's getting great exercise and having great fun. Singh Sabha Sikhi Summer Sports Camp. We're all having a great time. ਕਾਰਜੋਗ ਸਾਧ ਸੰਗਤ ਜੀ, ਸਾਊਥਾਲ ਸਮਰ ਕੈਂਪ 7 ਅਗਸਤ ਤੋਂ ਖਾਲਸਾ ਸਕੂਲ ਸਾਊਥਾਲ ਵਿਖੇ ਆਰੰਭ ਹੈ, ਜਿੱਥੇ ਸੈਂਕੜੇ ਬੱਚੇ ਇਸ ਕੈਂਪ ਵਿੱਚ ਸ਼ਾਮਲ ਨੇ। ਗੁਰੂ ਮਹਾਰਾਜ ਦੀ ਮਹਾਨ ਬਖਸ਼ਿਸ਼ ਹੈ। ਇਹਨਾਂ ਬੱਚਿਆਂ ਨੂੰ ਬਹੁਤ ਹੀ ਡੈਡੀਕੇਟਡ ਜੋ ਟੀਮ ਹੈ ਨੌਜਵਾਨਾਂ ਦੀ, ਉਹ ਧਾਰਮਿਕ ਪੱਖ ਤੋਂ ਅਤੇ ਨਾਲ ਬੱਚਿਆਂ ਨੂੰ ਉਹਨਾਂ ਦੇ ਭਵਿੱਖ ਵਾਸਤੇ, ਉਹਨਾਂ ਦੀ ਐਜੂਕੇਸ਼ਨ, ਉਹਨਾਂ ਦੇ ਕੌਨਫੀਡੈਂਸ ਨੂੰ ਵਧਾਉਣ ਵਾਸਤੇ ਕਈ ਪ੍ਰਕਾਰ ਦਾ ਗਿਆਨ ਪ੍ਰਦਾਨ ਕਰਦੇ ਨੇ। ਸੋ ਸ੍ਰੀ ਗੁਰੂ ਸਿੰਘ ਸਭਾ ਦੀਆਂ ਸੰਗਤਾਂ ਵਾਸਤੇ ਅਤੇ ਪ੍ਰਬੰਧਕ ਕਮੇਟੀ ਵਾਸਤੇ ਮਾਣ ਵਾਲੀ ਗੱਲ ਹੈ ਕਿ ਗੁਰੂ ਮਹਾਰਾਜ ਦੀ ਮਿਹਰ ਦੁਆਰਾ ਇਹ ਕੈਂਪ ਬਹੁਤ ਹੀ ਚੜ੍ਹਦੀ ਕਲਾ ਸਾਹਿਬ ਚੱਲ ਰਿਹਾ ਹੈ। ਪਿਛਲੇ ਸਾਲਾਂ ਨੂੰ ਵੀ ਇਸ ਸਾਲ ਜੋ ਕੈਂਪ ਦੇ ਆਯੋਜਿਤ ਕਰਨ ਵਾਲੀ ਟੀਮ ਹੈ ਉਹਨਾਂ ਨੇ ਵਧੀਆ ਪ੍ਰਬੰਧ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਲਈ ਕੀ ਕੁਛ ਹੋ ਰਿਹਾ। ਐਕਚੁਅਲੀ ਗੁਰੂ ਘਰ ਜੀ ਇਸ ਸਾਲ ਸਾਰਿਆਂ ਲਈ ਕੇਟਰ ਕੀਤਾ। ਸੋ ਬੱਚਿਆਂ ਦਾ ਤੁਸੀਂ ਧਿਆਨ ਦੇਖੋ, ਬੱਚਿਆਂ ਨੂੰ ਖਿੱਚ ਤਾਂ ਪੈਂਦੀ ਹੈ ਤੁਸੀਂ ਬੱਚਿਆਂ ਦੀ ਐਕਟੀਵਿਟੀਆਂ ਉਹਨਾਂ ਨੂੰ ਦਿਖਾਓਗੇ, ਉਹਨਾਂ ਨਾਲ ਕਰਾਂਗੇ, ਹੈ ਨਾ। ਜੇ ਉਹਨਾਂ ਨਾਲ ਆਪਾਂ ਬੱਚਿਆਂ ਵਾਂਗਰ ਬੱਚੇ ਖੁਦ ਵੀ ਬਣਾਂਗੇ ਤਾਂ ਬੱਚਿਆਂ ਦਾ ਚਿੱਤ ਕਰਦਾ ਕਿ ਜੀ ਆਪਾਂ ਆਈਏ ਗੁਰੂ ਘਰ। ਹੁਣ ਜੇ ਇੰਨੀਆਂ ਚੀਜ਼ਾਂ ਤੁਸੀਂ ਦੇਖ ਰਹੇ ਸੀ ਕਿ ਹੋ ਰਹੀਆਂ, ਬੱਚੇ ਨੇ ਤਾਂ ਆਪ ਕਹਿਣਾ ਕਿ ਮਮ ਡੈਡ ਸਾਨੂੰ ਗੁਰੂ ਘਰ ਲੈ ਕੇ ਜਾਓ, ਸਾਨੂੰ ਗੁਰੂ ਘਰ ਛੱਡ ਕੇ ਜਾਓ ਜੀ, ਆਹ ਐਕਟੀਵਿਟੀਆਂ ਹੋਣ। ਇਨ ਫੈਕਟ ਮੇਬੀ ਯੋਰ ਕਿਡਸ ਆਰ ਵਾਚਿੰਗ ਨਾਓ, ਦੇ ਥਿੰਕਿੰਗ I should have gone to the summer camp and I should have gone here instead of been watching Scooby-Doo at home. So Scooby-Doo ਨਾ ਦੇਖਿਆ ਕਰੋ, ਉਹਦਾ ਆਪਾਂ ਬਹੁਤ ਦੇਖਿਆ। It's always the one you least suspect who's done it. Right, so ਆਪਾਂ ਇਹ ਚੀਜ਼ਾਂ 'ਚ ਇਨਵੋਲਵ ਕਰੀਏ, ਆਪਣੇ ਬੱਚਿਆਂ ਨੂੰ ਇਨਵੋਲਵ ਕਰੀਏ। ਬੜਾ ਸੇਫ ਮਾਹੌਲ ਹੈ ਜੀ ਬੱਚਿਆਂ ਲਈ।
ਸਾਰਾ ਕੁਝ ਚੈੱਕ ਕੀਤਾ ਹੁੰਦਾ, ਸਾਰੇ ਅਡਲਟ ਉੱਥੇ ਹੁੰਦੇ ਆ। ਆਲਸੋ ਆਪਾਂ ਔਰਤਾਂ ਲਈ ਕੀ ਕਰ ਰਹੇ ਹਾਂ ਗੁਰੂ ਘਰ ਦੇ ਵਿੱਚ। ਸੋ ਜਗਦੀਸ਼, ਆਈ ਨੋ ਕਿ ਤੁਸੀਂ ਕਹਿੰਦੇ ਸੀ ਤੁਸੀਂ UN ਜਾ ਕੇ ਆਏ ਆ, ਐਂਡ we can have a photo. There's a photo of Jagdish at the UN here. There you are. That's Jagdish. ਟੌਰ ਆ ਬਈ, ਟੌਰ ਆ ਤੇਰੀ ਪੂਰੀ ਯੂਨਾਈਟਿਡ ਨੇਸ਼ਨ ਆ, ਦੇਖ ਲਓ। ਇੱਥੇ ਵੱਡੇ ਵੱਡੇ ਫੈਸਲੇ ਹੁੰਦੇ ਸਾਰੇ ਦੁਨੀਆ ਦੇ। ਸਾਡੀ ਜਗਦੀਸ਼ ਗਈ ਸੀ ਸਾਊਥ ਹਾਲ ਵੱਲੋਂ, ਉੱਥੇ ਬੈਠੀ। And what did you speak about? I spoke about women's issues, women's health, equity for women, and what we're doing at the Gurdwara to try and contribute towards that. Okay, and what sort of stuff are we doing at the Gurdwara to contribute towards that? Well, we're trying to cater for mothers, we're catering for women, providing them with spaces, one of which is we said in the manifesto we would, and you know we're trying to, well, we are keeping to that. One is the breastfeeding, baby feeding rooms for mothers and children. Okay. And creating those private spaces for women and babies to feel comfortable and safe. So ਸੁਣੋ ਜੀ, ਮੇਰਾ ਖਿਆਲ ਇਹ ਵੀ ਬਹੁਤ ਘੱਟ ਮੈਂ ਗੁਰੂ ਘਰ ਕਿਸੇ ਦੇਖਿਆ, ਮੇਰਾ ਖਿਆਲ I don't think I've ever seen one, ਕਿ ਜੀ ਬੱਚਿਆਂ ਨੂੰ ਦੁੱਧ ਪਿਲਾਉਣ ਲਈ ਸਪੈਸ਼ਲ ਰੂਮ ਬਣਾਇਆ ਜਾਣਾ ਔਰਤਾਂ ਤੇ ਬੱਚਿਆਂ ਲਈ ਗੁਰੂ ਘਰ ਦੇ ਵਿੱਚ, ਜਿੱਥੇ ਬੱਚੇ ਔਰਤਾਂ ਪ੍ਰਾਈਵੇਟ ਹੋ ਸਕਦੀਆਂ, ਵੀ ਉਹਨਾਂ ਨੂੰ ਪੂਰਾ ਥਾਂ ਮਿਲੇ, ਜਗ੍ਹਾ ਮਿਲੇ, ਸੇਫ ਪਲੇਸ ਮਿਲੇ, ਤੇ ਉਹ ਬਣਾਈ ਜਾਣੀ ਆ। ਸੋ ਇਹ ਬਹੁਤ ਵਧੀਆ ਗੱਲ ਹੈ ਜੀ, ਇਹ ਹਰ ਗੁਰੂ ਘਰ 'ਚ ਹੋਣੀ ਚਾਹੀਦੀ ਹੈ। ਹਰ ਗੁਰੂ ਘਰ 'ਚ ਇੱਦਾਂ ਦੀ ਜਗ੍ਹਾ ਇੱਕ ਹੋਣੀ ਚਾਹੀਦੀ ਹੈ। ਔਰਤਾਂ ਨੂੰ ਅਨਕੰਫਰਟੇਬਲ ਨਹੀਂ ਹੋਣਾ ਚਾਹੀਦਾ, ਨਾ ਅਨਕੰਫਰਟੇਬਲ ਫੀਲ ਹੋਣਾ ਚਾਹੀਦਾ, ਕਿਉਂਕਿ ਸਾਨੂੰ ਇਹ ਫੈਸਿਲਿਟੀਆਂ ਪ੍ਰੋਵਾਈਡ ਕਰਨੀਆਂ ਚਾਹੀਦੀਆਂ। ਡਿਸੇਬਲਡ ਪੀਪਲ, ਔਰਤਾਂ, ਬੱਚਿਆਂ ਲਈ ਇਹਨਾਂ ਨੂੰ ਵੈਲਕਮ ਕਰਨਾ ਚਾਹੀਦਾ। ਜਦੋਂ ਕੋਈ ਅਨਕੰਫਰਟੇਬਲ ਹੁੰਦਾ ਜੀ, ਫਿਰ ਉਹ ਦੁਬਾਰਾ ਉਸ ਜਗ੍ਹਾ ਜਾਂਦਾ ਨਹੀਂ। ਜੇ ਤੁਸੀਂ ਕਿਸੇ ਆਪਣੇ ਰਿਸ਼ਤੇਦਾਰ ਦੇ ਚਲ ਜਾਓ ਤਾਂ ਤੁਹਾਨੂੰ ਟੇਢੀ ਅੱਖ ਨਾਲ ਦੇਖਣ ਜਾਂ ਤੁਹਾਨੂੰ ਬੜਾ ਪਿਆਰ ਨਾ ਕਰਨ, ਤਾਂ ਤੁਸੀਂ ਮੁੜ ਕੇ ਜਾਂ ਕਹਿਣਾ ਨਹੀਂ ਕਿ ਆਪਾਂ ਜਾਈਏ। ਸੋ ਆਪਾਂ ਗੁਰੂ ਘਰ, ਗੁਰੂ ਦਾ ਘਰ ਹੈ, ਗੁਰੂ ਦਾ ਘਰ ਦਾ ਨਾਂ ਹੀ ਦੂਜਾ ਨਾਂ ਪਿਆਰ ਆ, ਗੁਰੂ ਦਾ ਦੂਜਾ ਨਾਂ ਹੀ ਪਿਆਰ ਆ। ਸੋ ਆਪਾਂ ਸਾਰਿਆਂ ਨੂੰ ਇਹ ਪਿਆਰ ਕਰੀਏ ਅਤੇ ਲੋਕਾਂ ਨੂੰ ਇੱਦਾਂ ਸ਼ੋਅ ਕਰੀਏ, ਤਾਂ ਆਪਾਂ ਇਹ ਫੈਸਿਲਿਟੀਜ਼ ਪ੍ਰੋਵਾਈਡ ਕਰੀਏ। ਹੁਣ ਜਦ ਤੱਕ ਔਰਤਾਂ ਕਮੇਟੀ 'ਤੇ ਆਉਂਦੀਆਂ ਨਹੀਂ, ਇੱਦਾਂ ਦੇ ਇਸ਼ੂ ਬਾਰੇ ਕੌਣ ਸੋਚੇਗਾ? ਬੰਦੇ ਥੋੜ੍ਹੀ ਸੋਚੂਗੇ। ਆਪਾਂ ਤਾਂ ਆਪਣੇ ਘਰਾਂ 'ਚ ਨਹੀਂ ਬਣਾਏ ਸਪੇਸਿਸ, ਅਤੇ ਗੁਰੂ ਦੇ ਘਰ 'ਚ ਬਹੁਤ ਦੂਰ ਦੀ ਗੱਲ ਹੈ। ਸੋ ਇਹ ਇਸ਼ੂ ਬਾਰੇ ਔਰਤਾਂ ਹੀ ਕਰੋਗੇ, ਤਾਂ ਹੀ ਤਾਂ ਬਹੁਤ ਜ਼ਰੂਰੀ ਹੈ ਕਿ ਤੁਹਾਡੀ ਕਮੇਟੀਆਂ 'ਚ ਔਰਤਾਂ ਆਉਣ, ਖਾਸ ਤੌਰ 'ਤੇ ਯੰਗ ਔਰਤਾਂ ਜੋ ਕਿ ਖੁਦ ਮਾਵਾਂ ਹੈਗੀਆਂ ਆ। ਐਂਡ ਰਾਦਰ ਦੈਨ ਜਸਟ ਅ ਟੋਕਨਿਜ਼ਮ, ਇਹ ਨਹੀਂ ਕਿ ਦੋ ਔਰਤਾਂ ਚੁਣਦੀਆਂ ਤਾਂ ਉਹਨਾਂ ਨੂੰ ਕਿਚਨ ਦੀ ਚਾਬੀਆਂ ਫੜਾਤੀਆਂ ਜੀ ਕਿ ਤੁਸੀਂ ਭਾਂਡੇ ਮਾਂਜੀ ਜਾਓ ਜਾਂ ਤੁਸੀਂ ਕੜਛੀਆਂ ਹੀ ਫੇਰੀ ਜਾਓ। ਠੀਕ ਹੈ ਜੀ, ਆਪਾਂ ਨੂੰ ਚਾਹੀਦਾ ਕਿ ਆਪਾਂ ਜੋ ਜ਼ਿੰਮੇਵਾਰੀਆਂ ਆ, ਆਪਾਂ ਸਾਰੀ ਆਪਣੀ ਘਰ ਦੀ 50% ਜ਼ਿੰਮੇਵਾਰੀ ਔਰਤਾਂ ਹੀ ਚੱਕਦੀਆਂ, ਈਵਨ ਪ੍ਰੋਬਬਲੀ ਮੋਰ, ਹੈ ਨਾ। ਆਪਾਂ ਘਰ ਦੀ ਚਾਬੀ ਔਰਤਾਂ ਕੋਲ ਹੁੰਦੀ ਹੈ, ਤੁਹਾਡਾ ਸਾਰਾ ਹਿਸਾਬ ਕਿਤਾਬ, ਲਾਈਕ ਇਨਕਮ, ਆਪਾਂ ਪੇ ਜਾ ਕੇ ਔਰਤਾਂ ਨੂੰ ਫੜਾਈ ਦੀਆਂ। ਆਈ ਡੂ, ਪਤਾ ਨਹੀਂ ਯੂਜ਼ ਹਰਮੀਤ ਵੀ ਫੜਾਉਂਦਾ ਹੈ, ਦੱਸਦਾ ਹੈ ਨਹੀਂ, ਐਂਡ ਜਗਦੀਸ਼ ਕਲੈਕਟ ਕਰਦੀ ਆ। ਰਾਈਟ, ਸੋ ਆਪਾਂ ਜੇ ਆਪਾਂ ਔਰਤਾਂ ਨੂੰ ਸਾਰੀ ਘਰ ਦੀ ਡੋਰ ਸੰਭਾਲ ਸਕਦੇ ਹਾਂ ਤਾਂ ਇਹ ਗੁਰੂ ਘਰ ਵੀ ਸਾਂਭ ਸਕਦੀਆਂ। ਸੋ ਵੀ ਸ਼ੁੱਡ ਡੂ ਦੈਟ, ਐਂਡ ਇਹ ਬਹੁਤ ਵੈਲਕਮਿੰਗ ਗੱਲ ਆ। ਐਂਡ ਮੈਂ ਬਾਕੀ ਕਮੇਟੀਆਂ ਨੂੰ ਵੀ ਕਹਿੰਦਾ ਅਕਰੋਸ ਦ ਕੰਟਰੀ, ਆਪਾਂ ਔਰਤਾਂ ਨੂੰ ਨਜ਼ਰਅੰਦਾਜ਼ ਨਾ ਕਰੀਏ। ਐਂਡ ਮੈਂ ਔਰਤਾਂ ਨੂੰ ਵੀ ਕਹਿੰਦਾ, look, it takes guts to go up and want to go into a committee, want to stand for election, want to be nominated. Can you tell us a bit about that? It does take guts to do that, because as a woman you're probably thinking, right, do I need to get involved in this? Mere ghar wale ki kahoge, have I got the time? But it does take guts to do that, right? Yeah, I think it does, and I think you know, typically women are viewed differently when it comes to being vocal, having opinions, you know. So I think you know, like I said at the beginning, it has been challenging, but I've enjoyed it, and you know, I feel like I'm changing the spaces, or I and others are changing the spaces for others like me and for the women to come. So I'm happy to sort of step up and hopefully encourage others to do the same. You know, back to the projects that we've been implementing for mothers and children, we've implemented a little clubs class, which is like a weekly class for children and mothers, babies and toddlers. Like toddlers, yeah? Yeah, for them to just be in the space, to be around the Gurdwara, to, you know, they sing nursery rhymes in Punjabi and English. Mothers are able to share their experiences between one another, have the support which they might rather than sitting at home and falling victim to depression. And have that sense of community which we really want to create in the space. On top of that, we've just created and had built
a custom new kids library in Guru Nanak Gurdwara. ਅੱਛਾ ਇੱਕ ਨਵੀਂ ਲਾਇਬ੍ਰੇਰੀ ਬਣੀ Yeah, ਨਵੀਂ library ਤੇ ਨਿਆਣਿਆਂ ਲਈ ਬੱਚਿਆਂ ਲਈ ਹਾਂਜੀ ਤੇ we've also included spaces like cushioned areas for children to sit, so if they have special needs, they've got the special things for them sit to be able to lie enjoy. down and they can and we're including and we're trying to acquire any and article library toddy. There we go. So we're trying to acquire as many sick books for children. We're trying to acquire kids toys for them to learn and be in the space so that they're not running around the Gurdwara space. They feel like they've got somewhere to go, they've got somewhere where they can interact with Sikhi, with Punjabi, with Gurmukhi and learn in the space and learn history and learn learn about Sikhism at the same and time. Be pulled to want to come so they can enjoy those spaces. So there's one of many initiatives. We're running Gurpur activity days where on, for example, Guru Nanak's Gurpurb, we ran a day where children came and interacted by doing activities that were relevant to the day itself, relevant to hearing stories and the Sakhis, also just building friends, with like-minded kids and families, and the parents also being able to meet one another and sort of build those connections and that sense of community. So this is why it's so important having women and young women involved. You can see the impact that it's having. Exactly, new ideas, and really I commend all the new teams who joined, because I know it's hard. I've been through that, but these guys who've come in, given up their time. You have to give up family time, you have to give up work time. But why are you doing it? You're doing it for the Guru, you're doing it for the Qawm, you're doing it for the Pant, we're doing it for the next generation. We want to leave the Gurdwara stronger than we inherited it. On Sade Bujurg, they came to this country 50, 60 years ago. They sacrificed everything to build these amazing buildings, these amazing institutions, and now we need to make it ready and fit for the next generation, because otherwise we'll be letting down the guys who come before us. And we're not the guys who are doing 20-hour shifts now, saving every money and donating to Gurdwara. What we can do is give our time, skills, expertise and make it fit for the children, for the next generation. To inspire that next generation, just on the camp as well. I think it was last weekend I was walking through Ealing and I had a kid that came up to me with her mum and said, you were running the camp, weren't you? And she was so excited to see us, and then it turns out she actually attended all the various different camps locally, and her words were that ours was the best because it was so much fun and so different to the others. So that was really, really nice to hear. We've had really positive feedback from parents, from the kids themselves. So it's all coming together really, really nicely, and I'm really hoping that they can see the impact of all the work we're doing. Right, so ਬੱਚਿਆਂ ਦੀ ਗੱਲ ਹੋ ਗਈ, ਔਰਤਾਂ ਦੀ ਗੱਲ ਹੋ ਗਈ, ਹੁਣ ਸਾਡੇ ਬਜ਼ੁਰਗਾਂ ਦੀ ਗੱਲ ਕਰੀਏ ਜੋ ਕਿ ਪਹਿਲਾਂ ਜਿਹਨਾਂ ਨੇ ਆਏ ਸੀ ਗੁਰੂ ਘਰਾਂ ਦੀ ਸਥਾਪਨਾ ਕੀਤੀ ਕਿ ਉਹਨਾਂ ਦਾ ਖਿਆਲ ਕਿੱਦਾਂ ਰੱਖਿਆ ਜਾਂਦਾ ਤਾਂ ਉਹਨਾਂ ਲਈ ਕੀ ਕੀਤਾ ਜਾਂਦਾ। ਆਈ ਮੀਨ ਅੰਡਰਸਟੈਂਡ ਕਿ ਕੁਝ ਪ੍ਰੋਜੈਕਟਸ ਹੈਗੇ ਤੁਹਾਡੇ ਕੋਲ ਮੇਲ ਗੇਲ ਵਾਲੇ ਪ੍ਰੋਜੈਕਟਸ, ਇੱਕ ਮੈਂ ਸਾਈਕਲਿੰਗ ਕਲੱਬ ਵੀ ਦੇਖੀ ਆ ਕਿ ਤੁਸੀਂ ਸਾਈਕਲ ਪ੍ਰੋਵਾਈਡ ਕਰਦੇ ਆ in partnership with an organisation or Park Avenue ਤੋਂ ਹਾਂ ਨਹੀਂ ਉਹ ਚਲੋ ਉੱਥੋਂ ਸ਼ੁਰੂ ਕਰਦੇ। ਸੋ ਅਗੇਨ ਸਾਨੂੰ ਪਤਾ ਹੈ ਅਨਫੋਰਚੂਨਟਲੀ ਸਾਡੀ ਕਮਿਊਨਿਟੀ 'ਚ ਲੈਵਲਸ ਆਫ ਐਕਟੀਵਿਟੀ, ਸੋ ਲੋਕੀ ਬੜਾ ਆਪਣੀ ਸਿਹਤ ਵੱਲ ਧਿਆਨ ਨਹੀਂ ਦਿੰਦੇ ਤੇ ਉਹ ਫਿਰ ਸਾਨੂੰ ਉਹਦਾ ਜਿਹੜਾ ਅਸਰ ਹੁੰਦਾ ਮਾੜਾ ਅਸਰ ਆ ਉਹ ਸਾਨੂੰ ਪਤਾ ਹੀ ਆ, ਦਵਾਈ ਆ ਬਿਮਾਰੀ ਜੋ ਲੱਗਦੀ ਆ। ਸੋ ਅਸੀਂ ਪਾਰਕ ਐਵਨਿਊ ਜਿਹੜੇ ਸੰਗਤ ਜਾਂਦੀ ਆ ਉੱਥੇ ਤੁਸੀਂ ਦੇਖਿਆ ਹੋਣਾ ਜਿਹੜੀ ਨਵੀਂ ਜ਼ਮੀਨ ਲਈ ਸੀ ਉੱਥੇ ਜਿਹੜੇ ਸ਼ੈੱਡ ਬਣੇ ਹੋਏ ਸੀ ਉਹ ਅਸੀਂ ਈਲਿੰਗ ਕਾਉਂਸਲ ਨਾਲ ਇੱਕ ਪਾਰਟਨਰਸ਼ਿਪ ਸ਼ੁਰੂ ਕੀਤੀ ਸੀ ਲੈਟਸ ਗੋ ਸਾਊਥਲ ਨਾਲ, ਜਿੱਥੇ ਸਾਈਕਲਿੰਗ ਕਲੱਬ ਚੱਲਦਾ ਆ ਤੇ ਉੱਥੇ ਲਗਭਗ ਹਰ ਰੋਜ਼ ਮੈਨੂੰ ਲੱਗਦਾ ਹੁਣ ਘੱਟੋ ਘੱਟ 100-150 ਬੰਦਾ ਜਾਂਦਾ ਆ, ਪਰ ਮੇਨਲੀ ਵੂਮਨ ਸਾਡੇ ਉਹ ਜਾਂਦੀ ਆ। ਉਹ ਕਮਾਲ ਦੀ ਗੱਲ ਆ ਜਿਨ੍ਹਾਂ ਨੇ ਕਦੇ ਸਾਈਕਲ ਚਲਾਇਆ ਨਹੀਂ ਹੋਣਾ ਪੰਜਾਬ ਤੋਂ ਬਾਹਰ ਆ ਕੇ ਹੁਣ ਉੱਥੇ ਖੁਸ਼ ਹੋ ਕੇ ਇਕੱਠੀਆਂ ਆਉਂਦੀ ਆ ਫਰੈਂਡਾਂ ਨਾਲ, ਸਾਈਕਲ ਕਰਕੇ ਆਉਂਦੇ ਆ, ਫਿਰ ਗੁਰੂ ਘਰ ਬਾਹਰ ਜਾ ਕੇ ਸੇਵਾ ਕਰਨੀ ਆ। ਅਗੇਨ ਉਹਨਾਂ ਨੂੰ ਹੋਰ ਇੱਕ ਬਹਾਨਾ ਮਿਲ ਗਿਆ ਇਕੱਠੇ ਹੋਣ ਦਾ, ਸੰਗਤ ਕਰਨ ਦਾ, ਗੁਰਦੁਆਰੇ ਆਉਣ ਦਾ, ਐਂਡ ਐਟ ਦ ਸੇਮ ਟਾਈਮ ਉਹ ਆਪਦਾ ਹੈਲਥ ਵੀ ਇੰਪਰੂਵ ਕਰ ਰਹੇ ਆ। ਸੋ ਇੱਦਾਂ ਦੀ ਚੀਜ਼ਾਂ ਨਾਲ ਸਾਡੀ ਕੌਮ ਦਾ ਭਲਾ ਹੀ ਹੁੰਦਾ ਹੈ। when you looking after everyone's well-being, ਇੱਕ ਤਾਂ ਚਲੋ ਧਾਰਮਿਕ ਤੋਂ ਪੱਖੋਂ ਆਪਾਂ ਕਰ ਰਹੇ ਆ, ਹੁਣ ਸਿਹਤ ਪੱਖੋਂ ਵੀ ਹੋ ਰਿਹਾ ਤੇ ਨਾਲੋਂ ਨਾਲ ਨਾਰਵੁੱਡ ਹਾਲ ਸੰਗਤਾਂ ਨੂੰ ਪਤਾ ਹੀ ਹੋਣਾ ਹੈ ਕਿ ਕਈ ਸਾਲਾਂ ਤੋਂ ਪਿਛਲੇ 3 ਸਾਲਾਂ ਤੋਂ ਸਾਡੀ ਪਾਰਟਨਰਸ਼ਿਪ NHS ਨਾਲ ਚੱਲ ਰਹੀ ਹੈ, ਜਿੱਥੇ ਉੱਥੇ ਇੱਕ ਸਾਊਥ ਏਸ਼ੀਅਨ
ਬਾਇਓਬੈਂਕ ਸਟੱਡੀ ਚੱਲਦੀ ਆ। ਸੋ ਜਿਨ੍ਹਾਂ ਨੂੰ ਨਹੀਂ ਪਤਾ ਜ਼ਰੂਰ ਤੁਸੀਂ ਵੈਬਸਾਈਟ 'ਤੇ ਜਾ ਕੇ ਪਤਾ ਕਰੋ sibiobank.com। ਉਹ ਜਾਣਕਾਰੀ ਸਾਡੀ ਵੈਬਸਾਈਟ 'ਤੇ ਵੀ ਆ ਅਤੇ ਗੁਰਦੁਆਰਾ ਨੋਟ ਸਪੋਰਟਸ 'ਤੇ ਵੀ ਆ। ਉੱਥੇ ਫ੍ਰੀ ਹੈਲਥ ਅਸੈਸਮੈਂਟ ਹੁੰਦਾ। ਸੋ ਫ੍ਰੀ ਹੈਲਥ ਚੈੱਕ ਹੁੰਦਾ ਨੋਰਵੁੱਡ ਹਾਲ। ਤੁਸੀਂ ਜਾ ਕੇ ਆਪਣਾ ਕੋਈ ਵੀ ਬਜ਼ੁਰਗ ਹੈਗਾ, ਕੋਈ ਵੀ ਐਕਚੁਅਲੀ ਹੈਗਾ, ਤੁਸੀਂ ਆਪਣਾ ਫ੍ਰੀ ਆਪਣਾ ਬਲੱਡ ਪ੍ਰੈਸ਼ਰ ਇਹ ਪੂਰੀ ਬੋਡੀ ਦੀ MOT ਕਰਾ ਸਕਦੇ। ਬਸ ਸੋ ਇੱਦਾਂ ਦਾ ਟੈਸਟ ਜੇ ਤੁਸੀਂ ਪ੍ਰਾਈਵੇਟ ਕਰੋ ਲਗਭਗ 600-700 ਪਾਉਂਡ ਲੱਗ ਜਾਂਦਾ ਆ। ਜਿਨ੍ਹਾਂ ਕੋਲ ਬੂਪਾ ਕਵਰ ਜਾਂ ਵਾਈਟੈਲਿਟੀ ਆ ਉਹ ਕਰਦੇ ਰਹਿੰਦੇ ਹਰ ਸਾਲ ਪੈਸਾ ਲਾ ਕੇ, ਪਰ ਐਕਚੁਅਲੀ ਇਹ ਹੁਣ ਫ੍ਰੀ ਉੱਥੇ ਹੋ ਰਿਹਾ। ਤੁਸੀਂ ਟੈਸਟ ਕਰਾਓ, ਤੁਹਾਨੂੰ ਪੂਰੀ ਰਿਪੋਰਟ ਤਕਰੀਬਨ ਏਡੀ ਮੋਟੀ ਰਿਪੋਰਟ ਕੁਆਲੀਫਾਈਡ ਡਾਕਟਰ ਪੂਰਾ ਕੁਆਲੀਫਾਈਡ। ਸੋ ਇਨਫੈਕਟ ਉਹ ਜਿਹੜੀ ਸਟੱਡੀ ਚੱਲਦੀ ਆ ਇਟਸ ਪਾਰਟ ਆਫ ਦ ਵੈਲਕਮ ਟਰਸਟ ਐਂਡ ਇੰਪੀਰੀਅਲ ਕਾਲਜ। ਉਹ ਦੁਨੀਆ ਦੇ 2 ਲੀਡਿੰਗ ਇੰਸਟੀਟਿਊਸ਼ਨਸ ਆ। ਸੋ ਅਗੇਨ ਸਾਡਾ ਵਾਅਦਾ ਸੀ ਕਿ ਅਸੀਂ ਸਿੰਘ ਸਭਾ ਨੂੰ ਇੰਟਰਨੈਸ਼ਨਲੀ ਜੋ ਸਾਡਾ ਰੈਪੂਟੇਸ਼ਨ ਸੀ ਰਿਨਾਊਂਡ ਅਸੀਂ ਉਹ ਲੈਵਲ 'ਤੇ ਲੈ ਕੇ ਜਾਣਾ। ਹੁਣ ਅਸੀਂ ਸਿੰਘ ਸਭਾ UN 'ਤੇ ਵੀ ਗਿਆ, ਹੁਣ ਇੰਪੀਰੀਅਲ ਟਰਸਟ ਨਾਲ ਵੀ ਰਿਲੇਸ਼ਨਸ਼ਿਪ ਬਣ ਰਿਹਾ। ਸੋ ਇਸੇ ਤਰੀਕੇ ਇਹ ਕੰਮਾਂ ਨਾਲ ਹੀ ਸਾਡੀ ਜੋ ਸ਼ੋਭਾ ਆ ਉਹ ਵੱਧਦੀ ਆ when we start working with international organizations. So I think ਜਿਹੜੀ ਉਹ ਸਟੱਡੀ ਆ, ਸੋ NHS ਲਗਭਗ 40,000 ਬੰਦਾ, 40,000 ਕਹਿਣਾ ਸੌਖਾ, 40,000 ਬੰਦਾ ਆ ਕੇ ਟੈਸਟ ਕਰਾ ਚੁੱਕਾ ਹੈ ਅਤੇ ਉਹਨਾਂ 'ਚੋਂ 40,000 ਬੰਦਾ ਅੱਜ ਤੱਕ ਸਿਰਫ ਸਾਡੀ ਕਮਿਊਨਿਟੀ ਦੇ ਨਹੀਂ, ਸਾਰੀ ਕਮਿਊਨਿਟੀ। ਸੋ ਜਿਹੜੇ ਇੰਡੀਆ ਕੰਟੀਨੈਂਟ ਏਰੀਆ ਤੋਂ, ਸੋ ਪਾਕਿਸਤਾਨੀ, ਇੰਡੀਅਨ, ਬੰਗਲਾਦੇਸ਼ੀ, ਸ਼੍ਰੀਲੰਕਾ, ਪਰ ਐਕਚੁਅਲੀ ਮੈਜੋਰਿਟੀ ਉਹਨਾਂ 'ਚੋਂ ਪੰਜਾਬੀ ਹੈ ਕਿਉਂਕਿ ਚਲੋ ਸਾਊਥਲ ਦੇ ਇਲਾਕੇ ਦੇ ਆ। ਐਂਡ ਅਸੀਂ ਆਉਣ ਵਾਲੀ AGM 'ਚ ਜਿਹੜੀ ਰਿਪੋਰਟ ਹੋਊਗੀ ਅਸੀਂ ਉੱਥੇ ਫਿਗਰਸ ਦਵਾਂਗੇ ਕਿ ਕਿੰਨੇ ਆਏ ਆ, ਕੀ ਬਿਮਾਰੀਆਂ ਨਿਕਲੀ ਆ। ਇਨਫੈਕਟ ਉਹ ਆਪ ਦੱਸਦੇ ਆ ਕਿ ਨੀਅਰਲੀ quarter to a third। ਸੋ ਡਾਇਬੀਟੀਜ਼ ਜਿਨ੍ਹਾਂ ਨੂੰ ਨਹੀਂ ਪਤਾ ਸੀ, ਹਾਈ ਬਲੱਡ ਪ੍ਰੈਸ਼ਰ ਜਿਨ੍ਹਾਂ ਨੂੰ ਨਹੀਂ ਪਤਾ ਸੀ, ਹਾਈ ਕੋਲੈਸਟਰੋਲ ਜਿਨ੍ਹਾਂ ਨੂੰ ਨਹੀਂ ਪਤਾ ਸੀ, ਉੱਥੇ ਜਾ ਕੇ ਉਹਨਾਂ ਨੂੰ ਫ੍ਰੀ ਡਾਇਗਨੋਸ ਹੁੰਦਾ ਆ। ਤੇ ਇਹ 'ਚੋਂ ਲੋਕਾਂ ਦੀ ਤੁਸੀਂ ਅਗਲਿਆਂ ਨੂੰ ਐਨ ਵਰੀ 'ਚ ਪਾਤਾ, ਪਰ ਐਕਚੁਅਲੀ ਹੋ ਸਕਦਾ ਉਹਨਾਂ ਦੀ ਜਾਨ ਬਚਾਈ। ਸੋ ਉਹਦਾ ਮਕਸਦ ਇਹ ਸੀ ਕਿ ਲੋਕਾਂ ਨੂੰ ਪਤਾ ਹੋਵੇ ਕਿ ਕੀ ਪ੍ਰੋਬਲਮਸ ਆ, ਮੋਰ ਇੰਪੋਰਟੈਂਟਲੀ ਉਹਦਾ ਕੀ ਹੱਲ ਆ। ਸੋ ਹੁਣ ਤੁਸੀਂ ਟੈਸਟ ਵੀ ਕਰਾ ਸਕਦੇ ਆ ਅਤੇ ਇਲਾਜ ਵੀ ਉੱਥੇ ਹੀ ਹੁੰਦਾ ਹੈ ਕਿਉਂਕਿ ਤੁਸੀਂ ਸਾਈਕਲ ਕਲੱਬ 'ਚ ਸ਼ਾਮਲ ਹੋ ਅਤੇ ਤੁਸੀਂ ਫਿੱਟ ਵੀ ਹੋ ਸਕਦੇ ਹੋ। ਤੁਸੀਂ ਦੇਖੋ ਵੀਡੀਓ ਜੀ, ਇੱਕ ਹੋਰ ਆਪਾਂ ਬਜ਼ੁਰਗਾਂ ਲਈ ਕੀ ਸ਼ੁਰੂ ਕੀਤਾ ਜੋ ਗਾਰਡਨਿੰਗ ਕਲੱਬ। ਜਦੋਂ ਮੈਂ ਨੋਰਵੁੱਡ ਹਾਲ ਗਿਆ ਪਰਸੋਂ ਤੇ ਮੈਂ ਦੇਖਿਆ ਜੀ ਉੱਥੇ ਦੇ ਬੂਟੇ ਹੀ ਬੜੇ ਲੱਗੇ ਹੋਆ, ਫਲ ਫਰੂਟ ਹੀ ਬੜੇ ਸੀ, ਵੈਸੇ ਤਾਂ ਪਿੰਡ ਵਾਲਾ ਮਾਹੌਲ ਸੀ ਪੂਰਾ। ਤੇ ਆਹ ਦੇਖੋ ਆਪਾਂ ਬਜ਼ੁਰਗਾਂ ਲਈ ਕੀ ਸ਼ੁਰੂ ਕੀਤਾ। ਹਾਂਜੀ, ਸੋ ਤੁਸੀਂ ਦੇਖਿਆ ਜੀ ਕਿ ਬਜ਼ੁਰਗਾਂ ਦੀ ਜੋ ਮੇਲ ਗੇਲ ਗਰੁੱਪ ਹੁੰਦਾ ਆ ਅਤੇ ਵੀਕ 'ਚ ਹੁੰਦਾ ਆ, ਸਾਰੇ ਬਜ਼ੁਰਗ ਇਕੱਠੇ ਹੁੰਦੇ, ਪੂਰੀ ਦਿਹਾੜੀ ਉੱਥੇ ਲਾਉਂਦੇ ਆ ਮੇਰੇ ਖਿਆਲ ਨਾਲ। ਐਂਡ ਉਹ ਪੂਰਾ ਦਿਨ ਉੱਥੇ ਲਾ ਕੇ ਅਤੇ ਗੱਲ ਗੱਪ ਮਾਰਦੇ ਆ ਆਪਣੇ। ਕੋਈ ਨਾ ਕੋਈ ਉੱਥੇ ਗੈਸਟ ਵੀ ਆਉਂਦਾ ਰਹਿੰਦਾ ਅਤੇ ਕੋਈ ਨਾ ਕੋਈ ਉੱਥੇ ਸਾਰਾ ਕੁਛ ਇਨਫੋਰਮੇਸ਼ਨ ਵੀ ਮਿਲਦੀ ਰਹਿੰਦੀ, ਨਾਲੇ ਹੈਲਥ ਚੈੱਕ ਵੀ ਹੁੰਦਾ, ਨਾਲੇ ਗਾਰਡਨਿੰਗ ਵੀ ਹੁੰਦੀ ਆ। ਐਂਡ ਇੱਕ ਦੂਜੇ ਨਾਲ ਦਿਨ ਵਧੀਆ ਲੰਘ ਜਾਂਦਾ। ਆਈ ਥਿੰਕ ਪਕੌੜੇ ਵੀ ਕੱਢਦੇ ਆ ਫਰੈਸ਼। ਨਾ ਹੀ ਮੇਲ ਗੇਲ ਇਸੇ ਕਰਕੇ ਰੱਖਿਆ ਸੀ, ਅਤੇ ਮੇਲ ਵੀ ਹੁੰਦਾ, ਗੇਲ ਹੁੰਦਾ, ਸਾਰੇ ਇਕੱਠੇ ਹੋ ਕੇ ਟਾਈਮ ਪਾਸ ਹੁੰਦਾ ਆ, ਕੁਛ ਸਿੱਖਿਆ ਵੀ ਮਿਲਦੀ ਆ, ਐਕਟਿਵ ਰਹਿੰਦੇ ਬੰਦੇ, ਨਹੀਂ ਤਾਂ ਫਿਰ ਘਰੇ ਬੈਠੇ ਰਹਿੰਦੇ ਲੋਕੀ। ਸੋ ਇਹਦਾ ਪਰਪਸ ਹੀ ਇਹ ਸੀ ਕਿ ਕਮਿਊਨਿਟੀ ਨੂੰ ਇਕੱਠੇ ਕਰਨਾ, ਅਤੇ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ। ਜਿਹੜੇ ਉੱਥੇ ਵੀ ਸਾਡੇ ਉਹ ਸੇਵਾ ਰੂਪ 'ਚ ਸਾਰੇ ਕੰਮ ਕਰ ਰਹੇ, ਜਿੰਨੇ ਵੀ ਉੱਥੇ ਸੇਵਾਦਾਰ ਮੇਲ ਗੇਲ ਟੀਮ ਆ, ਕਮਾਲ ਕੀਤੀ ਹੋਈ ਆ। ਅਤੇ ਕੀਪਿੰਗ ਦੀ ਐਲਡਰਲੀ ਐਕਟਿਵ ਮੈਂਟਲੀ, ਫਿਜ਼ੀਕਲੀ। ਐਂਡ ਆਉਣ ਵਾਲੇ ਸਮੇਂ 'ਚ ਆਪਾਂ ਉੱਥੇ ਵੀ ਹੋਰ ਇਨਵੈਸਟਮੈਂਟਸ ਕਰਨੀਆਂ, ਇੰਪਰੂਵਿੰਗ ਦ ਫੈਸਿਲਿਟੀਜ਼। ਉਹ ਜੋ ਡੇ ਟ੍ਰਿਪਸ ਕਰਦੇ ਆ, ਹੁਣ ਗਾਰਡਨਿੰਗ ਪ੍ਰੋਜੈਕਟ ਚੱਲ ਰਿਹਾ। ਐਂਡ ਐਕਚੁਅਲੀ ਉਹ ਕਮਾਲ ਦੀ ਚੀਜ਼ ਹੈ ਜਿਹੜੀ ਗਾਰਡਨਿੰਗ ਪ੍ਰੋਜੈਕਟ ਆ। ਸੋ ਰਲ ਮਿਲ ਕੇ ਬੱਚੇ ਵੀ, ਤੁਸੀਂ ਫੋਟੋ 'ਚ ਵੀਡੀਓ 'ਚ ਦੇਖੇ ਹੋਣੇ ਕਿ ਉਹ ਆਪਦੇ ਪੋਤਿਆਂ ਨੂੰ ਦੋਤਿਆਂ ਨੂੰ ਇਕੱਠੇ ਸਿਖਾਉਂਦੇ ਆ ਕਿ ਆਪਾਂ ਇੱਦਾਂ ਗਾਰਡਨਿੰਗ ਕੀਤੀ ਜਾਂਦੀ ਆ, ਆਪਾਂ ਇੱਦਾਂ ਬੂਟੇ ਲਾਉਂਦੇ ਸੀ। ਅਤੇ ਜੋ ਉੱਥੇ ਬੀਜਿਆ ਜਾਂਦਾ ਆ ਉਹ ਹੀ ਗੁਰੂ ਘਰ 'ਚ ਆਪਾਂ ਜਾ ਕੇ ਲੰਗਰ ਚਲਾਉਂਦੇ ਆ। ਵਾਓ। ਆਲਸੋ ਹੁਣ ਆਪਾਂ ਕੋਈ ਮਿੰਟ ਥੋੜ੍ਹੇ ਰਹਿ ਗਏ ਸਾਡੇ ਕੋਲ, ਗਾਹਾਂ ਤੁਹਾਡੇ ਪ੍ਰੋਜੈਕਟਸ ਕੀ ਹੈਗੇ ਆ? ਇੱਕ ਤਾਂ ਮੈਂ ਰਿਕੁਐਸਟ ਕਰਨੀ ਆ ਕਿ ਜੀ ਤੁਸੀਂ ਜਿਹੜਾ ਉਹ ਗ੍ਰੀਨ 'ਤੇ ਜਗ੍ਹਾ ਉਹਦਾ ਕੁਛ ਕਰੋ, ਜਿੱਥੇ ਅੱਗੇ ਜਿਮ ਹੁੰਦੀ ਸੀ ਉਹਦਾ, ਜਾਂ ਤਾਂ ਤੁਸੀਂ ਕ੍ਰੈਸ਼ ਬਣਾਓ, ਕੋਈ ਨਰਸਰੀ ਬਣਾਓ,
ਸਾਰਿਆਂ ਦੀ। ਕੋਈ ਬਰਮਿੰਗਮ ਵਿੱਚ ਮੈਂ ਦੇਖੀ ਹੈਗੀ ਹੈ ਕਿ ਗੁਰੂ ਘਰ ਕੋ ਨਰਸਰੀ ਬਹੁਤ ਵਧੀਆ ਚੱਲਦੀ ਹੈ। ਆਪਾਂ ਵੀ ਇੱਦਾਂ ਸਾਊਥ ਹਾਲ 'ਚ ਕੋਈ ਨਾ ਕੋਈ ਫੈਸਿਲਿਟੀ ਦਈਏ, ਉਹਦੇ ਬਾਰੇ ਤੁਸੀਂ ਜ਼ਰੂਰ ਸੋਚਿਓ। ਬਾਕੀ ਤੁਸੀਂ ਇੱਕ ਜੋ ਵਧੀਆ ਕੰਮ ਮੇਰੇ ਖਿਆਲ ਨਾਲ ਇੱਕ ਫਿਊਨਰਲ ਹਾਊਸ ਬਣਾ ਰਹੇ ਆ। ਆਓ ਬਿਲਕੁਲ। ਸੋ ਤਕਰੀਬਨ ਸਾਰਿਆਂ ਨੂੰ ਪਤਾ, ਸਾਰਿਆਂ ਨੇ ਇੱਕ ਦਿਨ ਤਾਂ ਆਪਾਂ ਜਾਣਾ ਹੀ ਆ ਜੀ। ਫਿਊਨਰਲ ਜਿਹੜਾ ਅੰਤਮ ਸੰਸਕਾਰ ਹੋਣਾ ਉਹ ਹੋਣਾ ਹੀ ਆ ਗੁਰੂ ਘਰ 'ਚ ਹੀ। ਅਤੇ ਪਾਰਕ ਐਵਨੀ ਹੁਣ ਲਗਭਗ ਹਰ ਰੋਜ਼ 3 ਤੋਂ 4 ਫਿਊਨਰਲ ਹੁੰਦੇ ਆ। ਅਤੇ ਅਸੀਂ ਦੇਖੀਦਾ ਹੈ ਕਿ ਇੱਕ ਇੱਦਾਂ ਦਾ ਸਮਾਂ ਹੁੰਦਾ ਆ ਕਿ ਚਲੋ ਪਹਿਲਾਂ ਹੀ ਪਰਿਵਾਰ ਨੂੰ ਦੁੱਖ ਦਾ ਸਮਾਂ ਹੁੰਦਾ ਆ, ਬਾਹਰੋਂ ਰਿਸ਼ਤੇਦਾਰ ਆਏ ਹੁੰਦੇ ਆ, ਅਤੇ ਅਨਫੋਰਚੂਨੇਟਲੀ ਉੱਥੇ ਫੈਸਿਲਿਟੀ ਹੈ ਨਹੀਂ ਕਿ ਜਿਹੜੇ ਲੈਵਲ 'ਤੇ ਸਾਨੂੰ ਚਾਹੀਦੀ ਆ। ਸੋ ਅਸੀਂ ਹੁਣ ਜਦੋਂ ਧਿਆਨ ਦਿੱਤਾ ਆ ਕਿ ਫਿਊਨਰਲ 3-4 ਹਰ ਰੋਜ਼ ਹੁੰਦੇ ਆ, ਉਹਦੇ ਲਈ ਸਾਨੂੰ ਡੈਡੀਕੇਟਿਡ ਜਗ੍ਹਾ ਚਾਹੀਦੀ ਹੈ ਜਿੱਥੇ ਡਿਗਨਿਟੀ ਨਾਲ, ਰਿਸਪੈਕਟ ਨਾਲ ਉਹ ਅੰਤਮ ਸੰਸਕਾਰ ਦੀ ਜੋ ਰਸਮ ਹੋ ਸਕਦੀ ਆ। ਸੋ ਐਕਚੁਅਲੀ ਜਿਹੜੀ ਕਾਰ ਪਾਰਕ ਦੇ ਵਿੱਚ ਇੱਕ ਬਾਹਰ ਸ਼ੈੱਡ ਆ, ਉਹਨੂੰ ਅਸੀਂ ਹੁਣ ਰੀਡਿਵੈਲਪ ਕਰ ਰਹੇ ਆ ਕਿ ਜਦੋਂ ਬੋਡੀ ਆਉਂਦੀ ਹੁੰਦੀ ਆ ਉੱਥੇ ਰੱਖੀ ਜਾਣੀ, ਉੱਥੇ ਦਰਸ਼ਨ ਸੰਗਤ ਕਰ ਸਕਦੇ ਆ। ਕਿਉਂਕਿ ਜਦੋਂ ਮੀਂਹ ਪੈਂਦਾ ਆ ਉੱਥੇ ਬਾਹਰ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ, ਠੰਡ ਹੁੰਦੀ, ਬਜ਼ੁਰਗਾਂ ਵਾਸਤੇ ਬਹੁਤ ਔਖਾ ਹੁੰਦਾ ਹੈ। ਇਕੱਲੇ ਬਜ਼ੁਰਗਾਂ ਵਾਸਤੇ ਨਹੀਂ, ਸਾਰਿਆਂ ਵਾਸਤੇ ਬਹੁਤ ਔਖਾ ਹੁੰਦਾ ਉੱਥੇ ਬਾਹਰ ਖੜ੍ਹਨਾ। ਅਤੇ ਉਹ ਹੁਣ ਜਿਹੜੀ ਸ਼ੈੱਡ ਗਾਰਡਨ ਦੇ ਵਿੱਚ ਆ ਉਹਨੂੰ ਅਸੀਂ ਰੀਫਰਬਿਸ਼ ਕਰਕੇ ਇੱਕ ਡੈਡੀਕੇਟਡ ਫੈਸਿਲਿਟੀ ਫਿਊਨਰਸ ਲਈ ਬਣਾਉਣੀ ਹੈ ਕਿ ਜਦੋਂ ਬੋਡੀ ਆਉਣੀ ਆ ਦਰਸ਼ਨ ਉੱਥੇ ਹੋਏ ਕਰਨੇ ਆ ਸਰੀਰ ਦੇ, ਅਤੇ ਫਿਰ ਬਾਅਦ 'ਚ ਜਿਹੜਾ ਪਾਠਾਂ ਦੇ ਭੋਗ ਹੁੰਦੇ ਆ, ਜੋ ਬਾਕੀ ਰਸਮ ਹੁੰਦੀ ਆ, ਉਹ ਫਿਰ ਗੁਰੂ ਘਰ ਐਜ਼ ਨੋਰਮਲ ਹੋਇਆ ਕਰਨੀ ਆ। ਐਂਡ ਅਗੇਨ ਕਿਉਂਕਿ ਫਿਊਨਰਲ ਵਾਲੇ ਸੰਗਤ ਬਹੁਤ ਆਉਂਦੀ ਹੁੰਦੀ ਆ, ਅਸੀਂ ਦੇਖਿਆ ਕਿ ਪਾਰਕਿੰਗ ਦੀ ਬਹੁਤ ਪ੍ਰੋਬਲਮ ਹੁੰਦੀ ਆ। ਭਾਵੇਂ ਪਾਰਕ ਐਵਨਿਊ 'ਚ ਲਗਭਗ 150 ਗੱਡੀ ਦੀ ਜਗ੍ਹਾ ਹੈਗੀ ਆ, ਫਿਰ ਵੀ ਕੋਈ ਵੱਡਾ ਫੰਕਸ਼ਨ ਹੋਵੇ ਜਗ੍ਹਾ ਘੱਟ ਜਾਂਦੀ ਆ। ਸੋ ਪਿਛਲੇ ਮਹੀਨੇ ਦੇ ਵਿੱਚ ਅਸੀਂ ਉੱਥੇ ਲਗਭਗ 30 ਗੱਡੀਆਂ ਦੀ ਜਗ੍ਹਾ ਹੋਰ ਬਣਾਈ ਆ। ਦੇਖੋ ਆਹ ਹੋਰ ਜਗ੍ਹਾ ਜੀ ਬਣਾਈ ਆ ਆਪਾਂ ਪਾਰਕ ਐਵਨਿਊ ਦੇ ਵਿੱਚ ਗੱਡੀ ਲਾਉਣ ਨੂੰ। ਅਤੇ ਆਸ-ਪਾਸ ਕੱਲ੍ਹ ਨੂੰ ਹੋਰ ਕੰਮ ਉਰੇ ਸ਼ੁਰੂ ਹੋਣ ਲੱਗਿਆ ਜੇ ਬਾਹਰਲੀ ਕੰਧ ਆ ਪੂਰੀ ਪਰਿਮੀਟਰ ਦੀ, ਉਹ ਵੀ ਹੁਣ ਇੱਟ ਦੀ ਬਣ ਜਾਣੀ ਆ। ਕਿਉਂਕਿ ਗੁਰੂ ਘਰ ਸੋਹਣਾ ਵੀ ਲੱਗੇ, ਜਿਹੜਾ ਹੁਣ ਸੰਗਤ ਸਟੇਸ਼ਨ ਦੇ ਨਾਲ ਆ, ਸੰਗਤ ਦੂਰੋਂ ਆਉਂਦੀ, ਕੋਈ ਵੀ ਆਵੇ ਲੋਕਾਂ ਨੂੰ ਮਾਣ ਹੋਵੇ ਸਾਡਾ ਗੁਰੂ ਘਰ ਆ। ਆਪਾਂ ਕਦੇ ਜਦੋਂ ਆਪਾਂ ਆਪਦੇ ਘਰਾਂ 'ਚ ਕੰਮ ਕਰਦੇ ਆ ਹਮੇਸ਼ਾ ਹੀ ਆਪਾਂ ਕਹਿੰਦੇ ਆ ਵਧੀਆ ਤੋਂ ਵਧੀਆ ਚੀਜ਼ ਲੱਗੇ, ਵਧੀਆ ਮਟੀਰੀਅਲ ਲੱਗੇ। ਸੋ ਗੁਰੂ ਘਰ 'ਚ ਹੀ ਆਪਾਂ ਇਹੀ ਵਾਅਦਾ ਕੀਤਾ ਆ ਕਿ ਵਧੀਆ ਤੋਂ ਵਧੀਆ ਫੈਸਿਲਿਟੀਆਂ ਬਣਨ, ਜੋ ਸੰਗਤ ਦੀ ਚੜ੍ਹਾਵਾ ਹੁੰਦਾ, ਮਾਇਆ ਆਪਾਂ ਦਸਵੰਧ ਕੱਢ ਕੇ ਦਿੰਦੇ ਆ, ਉਹ ਗੁਰੂ ਘਰ 'ਤੇ ਲੱਗੇ, ਚੰਗੀਆਂ ਫੈਸਿਲਿਟੀਆਂ ਬਣਨ ਕਿ ਸਾਨੂੰ ਸਾਰਿਆਂ ਨੂੰ ਮਾਣ ਹੋਵੇ ਕਿ ਇਹ ਸਾਡਾ ਗੁਰਦੁਆਰਾ ਆ, ਸਾਡੇ ਗੁਰੂ ਦਾ ਘਰ ਆ। ਥੈਂਕ ਯੂ ਕਿ ਤੁਸੀਂ ਆਏ ਐਂਡ ਥੈਂਕ ਯੂ ਕਿ ਤੁਸੀਂ ਸਾਰੀ ਅਪਡੇਟਸ ਦਿੱਤੀ ਹੈ। ਥੈਂਕ ਯੂ ਫॉर ਦ ਵਰਕ ਯੂ ਡੂਇੰਗ, ਤੁਸੀਂ ਕਰ ਰਹੇ ਹੋ। ਹੋਪਫੁਲੀ ਆਪਾਂ ਫਿਰ 6 ਮਹੀਨਿਆਂ ਨੂੰ ਤੁਸੀਂ ਜਾਂ 3 ਨੂੰ ਆਉਂਗੇ, ਤੁਹਾਨੂੰ ਦੱਸੋਗੇ। ਜਿਨ੍ਹਾਂ ਨੇ ਵੀ ਤੁਸੀਂ ਕੋਈ ਵੀ ਇਹਨਾਂ ਦੀ ਪ੍ਰਾਪਤੀਆਂ, ਇਹਨਾਂ ਦੀ ਬਜਟ, ਇਹਨਾਂ ਦੀ ਕੋਈ ਵੀ ਚੀਜ਼ ਪਤਾ ਕਰਨੀ ਹੋਵੇ, ਇੱਕ ਰਿਪੋਰਟ ਆਉਂਦੀ ਹੁੰਦੀ ਹੈ ਜੀ ਇਹਨਾਂ ਦੀ। ਆਹ ਦੇਖੋ, ਆਹ ਗੁਰੂ ਘਰ ਹੀ ਪਈ ਹੁੰਦੀ ਆ, ਇਹ ਤੁਸੀਂ ਚੱਕ ਕੇ ਪੜ੍ਹ ਸਕਦੇ ਆ। ਇਹਦੇ ਵਿੱਚ ਸਾਰਾ ਲਿਖਿਆ ਹੁੰਦਾ ਜੀ, ਖਰਚਾ, ਆਮਦਨੀ, ਕੀ ਹੋ ਰਿਹਾ, ਕੀ ਨਹੀਂ। ਪੰਜਾਬੀ 'ਚ ਵੀ ਆ ਜੀ, ਅੰਗਰੇਜ਼ੀ 'ਚ ਵੀ ਆ। ਸੋ ਤੁਸੀਂ ਪੜ੍ਹ ਸਕਦੇ ਆ। ਇਹ ਗੁਰੂ ਘਰ ਹੀ ਹੁੰਦੀਆਂ ਜੀ ਉੱਥੇ ਪਈਆਂ। ਸੋ ਜ਼ਰੂਰ ਇਹਨੂੰ ਤੁਸੀਂ ਦੇਖਣਾ। ਸਾਰਾ ਕੁਛ ਸ਼ੀਸ਼ੇ ਅੰਗਰ ਸਾਫ਼ ਆ, ਕਲੀਅਰ ਆ। ਇਹਦੇ 'ਚ ਕੋਈ ਲੁਕੋ ਵਾਲੀ ਤਾਂ ਗੱਲ ਹੀ ਨਹੀਂ, ਜਾਂ ਕੋਈ ਧੱਕੇ ਧੁੱਕੇ ਵਾਲੀ ਗੱਲ ਹੀ ਨਹੀਂ। ਸੋ ਤੁਸੀਂ ਜ਼ਰੂਰ ਦੇਖੋ। ਆਪਾਂ ਵੀ ਪੜ੍ਹੀਦਾ ਹੁੰਦਾ। ਅੱਜ ਦੀ ਦਿਹਾੜੀ ਲਈ ਇੰਨਾ ਹੀ ਬਹੁਤ ਸੀਗਾ। ਬਹੁਤ ਇਸ ਵੀਕ ਪਿਛਲੇ ਵੀਕ ਹਾਦਸੇ ਹੋਏ ਆ ਜਿਨ੍ਹਾਂ ਬਾਰੇ ਮੈਂ ਗੱਲ ਕਰਨਾ ਚਾਹੁੰਦਾ। ਮੈਂ ਅਗਲੇ ਹਫ਼ਤੇ ਕਰੂੰਗਾ ਕਿਉਂਕਿ ਉਹਦੇ ਬਾਰੇ ਕਾਫੀ ਖੁੱਲ੍ਹ ਕੇ ਆਪਾਂ ਗੱਲ ਕਰਾਂਗੇ। ਬਾਕੀ ਜੀ ਆਪਣੀ ਜੋ ਲੋਕਲ ਕਮੇਟੀ ਆ ਉਹਦਾ ਸਹਿਯੋਗ ਦਿਓ, ਬੱਚਿਆਂ ਦਾ ਸਹਿਯੋਗ ਦਿਓ, ਅੱਛਾ ਕੰਮ ਕਰ ਰਹੇ ਆ, ਔਰਤਾਂ ਦਾ ਸਹਿਯੋਗ ਦਿਓ ਖਾਸ ਤੌਰ 'ਤੇ। ਬਹੁਤ ਬਣ ਕੇ ਰਹੋ, ਸੁਚੱਜੇ ਢੰਗ ਨਾਲ ਰਹੋ, ਗੁਰੂ ਦਾ ਆਦਰ ਮਾਣ ਕਰੋ, ਅਤੇ ਗੁਰੂ ਘਰਾਂ ਦਾ ਨਾਂ ਆਪਾਂ ਰੌਸ਼ਨ ਕਰੀਏ, ਇੰਟਰਨੈਸ਼ਨਲ ਪੱਧਰ 'ਤੇ ਲੈ ਕੇ ਜਾਈਏ। ਨਾ ਕਿ ਜੀ ਉਹਨਾਂ ਦਾ ਨਾਂ 'ਤੇ ਕੋਈ ਨਾ ਕੋਈ ਬੇਅਦਬੀ ਲੈ ਕੇ ਆਈਏ ਜਾਂ ਕੋਈ ਨਾ ਕੋਈ ਹਿਰਖ ਵਾਲੀ ਗੱਲ ਲੈ ਕੇ ਆਈਏ। ਸੋ ਜੀ ਮੈਂ ਤਾਂ ਇਹੀ ਕਹੂੰਗਾ, ਮੇਰੀ ਬੇਨਤੀ ਹੈ, ਸਾਰੇ ਪਿਆਰ ਨਾਲ ਰਹੋ ਜੀ, ਅਤੇ ਤਰੱਕੀ ਕਰੋ, ਤਾਂ ਨਾਂ ਰੌਸ਼ਨ ਕਰੋ ਆਪਣਾ ਵੀ ਤਾਂ ਆਪਣੀ ਕਮਿਊਨਿਟੀ ਦਾ। ਅੱਜ ਲਈ ਇੰਨਾ ਹੀ ਸੀਗੇ ਸਾਡੇ ਵੱਲੋਂ। ਸਾਰਿਆਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।